ਮੋਟਾਪੇ ਦਾ ਕਾਰਨ ਲਿਵਰ ਹੈ। ਐਕਸਟਰਾ ਕੈਲਰੀ ਖਾ ਲਈਆਂ, ਉਹਨੇ ਸ਼ੂਗਰ ਨੂੰ ਕਨਵਰਟ ਕਰ ਦੇਣਾ ਫੈਟ ਦੇ ਵਿੱਚ, ਲੀਵਰ ਨੇ ਕਰਨਾ, ਠੀਕ ਹੈ ਨਾ। ਉਹ ਹੌਲੀ ਹੌਲੀ ਕਨਵਰਟ ਇੰਨਾ ਕਰ ਦਿੰਦਾ ਲੀਵਰ ਕਿ ਉਹ ਪੇਟ ਦੇ ਉੱਤੇ ਆਉਣ ਲੱਗ ਪੈਂਦਾ। ਤੇ ਸਾਰਿਆਂ ਦੇ ਪੇਟ ਬਾਹਰ ਨਿਕਲੇ ਨੇ। ਲੇਡੀਜ਼ ਜਿਹੜੀਆਂ ਨੇ ਉਹ ਹੈਵੀ ਨੇ। ਉਹ ਹੈਵੀ ਵੇਟ ਇਸ ਲਈ ਹੈ ਨਾ ਕਿ ਉਹਨਾਂ ਦਾ ਲੀਵਰ ਜਿਹੜਾ ਉਹ ਸਲੱਗਿਸ਼ ਹੋ ਗਿਆ। ਐਕਸਟਰਾ ਕੈਲਰੀਜ਼ ਖਾ ਕੇ ਜਾਂ ਐਕਸਰਸਾਈਜ਼ ਨਾ ਕਰਨ ਕਰਕੇ ਲੀਵਰ ਸਲੱਗਿਸ਼ ਹੋ ਜਾਂਦਾ। ਲੀਵਰ ਨੂੰ ਕੋਈ ਐਸੀ ਚੀਜ਼ ਨਹੀਂ ਮਿਲਦੀ ਜਿਹੜੀ ਉਹਨੂੰ ਐਕਟੀਵੇਟ ਕਰੇ, ਤੇ ਉਹ ਸਲੋ ਮੈਟਾਬੋਲਿਜ਼ਮ ਕਰਕੇ ਵੇਟ ਵਧੀ ਜਾਂਦਾ। ਜਿੰਨਾ ਵੀ ਤੁਸੀਂ ਪੇੜ ਪੌਦਿਆਂ 'ਤੇ ਖਾਣਾ ਲੱਗਿਆ ਜਾਂ ਜ਼ਮੀਨ 'ਚੋਂ ਨਿਕਲਿਆ, ਸਿਰਫ ਉਹੀ ਖਾਣਾ। ਜਿਹੜਾ ਫੂਡ ਫੈਕਟਰੀ 'ਚੋਂ ਬਣ ਕੇ ਆ ਰਿਹਾ, ਰਸ ਆ ਰਹੇ ਨੇ, ਬਿਸਕੁਟ ਆ ਰਹੇ ਨੇ, ਨਮਕੀਨ ਆ ਰਹੀ ਹੈ, ਮਿਠਾਈਆਂ ਆ ਰਹੀਆਂ ਨੇ, ਸਾਰਾ ਜੰਕ ਆ ਰਿਹਾ, ਚੌਕਲੇਟ ਆ ਰਹੀਆਂ ਨੇ, ਚਿਪਸ ਆ ਰਹੇ ਨੇ, ਪੈਕਟ 'ਚ ਜੋ ਬੰਦ ਆ ਰਿਹਾ, ਬੋਤਲਾਂ 'ਚ ਜੋ ਬੰਦ ਆ ਰਿਹਾ, ਇਹ ਸਭ ਬੰਦ ਕਰ। ਤੇ ਇਹ ਉਹਦੀ ਜ਼ੁਬਾਨ ਕਹਿ ਰਹੀ ਹੈ ਨਾ ਵੀ ਖਾ ਲੈ, ਕੋਈ ਗੱਲ ਨਹੀਂ। 5 ਸਟਾਰ ਹੋਟਲ ਚੱਲ ਰਹੇ ਨੇ, ਰੈਸਟੋਰੈਂਟ ਚੱਲ ਰਹੇ ਨੇ, ਢਾਬੇ ਚੱਲ ਰਹੇ ਨੇ, ਜ਼ੁਬਾਨ ਕਰਕੇ, ਹੈ ਨਾ। ਪਰਫਿਊਮ ਇੰਡਸਟਰੀ ਚੱਲ ਰਹੀ ਹੈ ਨੱਕ ਕਰਕੇ, ਟੂਰਿਜ਼ਮ ਇੰਡਸਟਰੀ ਚੱਲ ਰਹੀ ਹੈ ਅੱਖਾਂ ਕਰਕੇ, ਕੰਨਾਂ ਕਰਕੇ, ਸਾਰਾ ਮਿਊਜ਼ਿਕ ਇੰਡਸਟਰੀ ਔਰ ਸਾਰਾ ਲਾਊਡ ਮਿਊਜ਼ਿਕ ਕਲੱਬ ਚੱਲ ਰਹੇ ਨੇ। ਇਹ ਸਿਰਫ ਇੰਦਰੀਆਂ ਦੀ ਤ੍ਰਿਪਤੀ ਹੈ। ਇਨਸਾਨ ਨੂੰ ਇਵੋਲੂਸ਼ਨ ਦੀ ਲੋੜ ਹੈ। ਆਪਣੇ ਆਪ ਨੂੰ ਫਿਜ਼ੀਕਲੀ ਵੀ ਫਿੱਟ ਰੱਖਣਾ ਤੇ ਮੈਂਟਲੀ ਫਿੱਟ ਰੱਖਣਾ। ਆਪਣੀ ਬੁੱਧੀ ਨੂੰ ਜਾਗਰਤ ਕਰਨਾ ਪਏਗਾ। ਬੁੱਧੀ ਜਿਹੜੀ ਹੈ ਉਹ ਕੰਟਰੋਲ ਕਰੇ ਤੁਹਾਡੇ ਮਨ ਨੂੰ ਔਰ ਤੁਹਾਡੀ ਇੰਦਰੀਆਂ ਨੂੰ। ਮੋਟਾਪੇ ਕਰਕੇ 3600 ਹੋਰ ਬਿਮਾਰੀਆਂ, ਜੋੜਾਂ ਦੀਆਂ ਪ੍ਰੋਬਲਮਾਂ ਮੋਟਾਪੇ ਕਰਕੇ, ਹੈ ਨਾ, ਹਾਰਮੋਨਲ ਇੰਬੈਲੈਂਸ ਮੋਟਾਪੇ ਕਰਕੇ, ਡਾਇਬਟੀਜ਼ ਮੋਟਾਪੇ ਕਰਕੇ, ਹਾਰਟ ਅਟੈਕ ਮੋਟਾਪੇ ਕਰਕੇ, ਕੋਲੈਸਟਰੋਲ ਮੋਟਾਪੇ ਕਰਕੇ, ਕਿਡਨੀਆਂ ਦੀਆਂ ਪ੍ਰੋਬਲਮ ਮੋਟਾਪੇ ਕਰਕੇ, ਜਿਹੜਾ ਵਿਸਰਲ ਫੈਟ ਜੰਮ ਜਾਂਦਾ, ਸਾਡੇ ਫੈਟ ਜੰਮ ਜਾਂਦਾ। ਲਿਵਰ ਜਾਂ ਕੋਈ ਹੋਰ ਅੰਗ ਸਰੀਰ ਦਾ, ਆਯੁਰਵੇਦ ਵੀ ਕਹਿੰਦਾ ਹੈਗਾ ਕਿ ਉਹ 100% ਹਰ ਚੀਜ਼ ਸਕੁਆਇਰ ਹੋ ਜਾਂਦੀ ਹੈਗੀ ਜੇ ਤੁਸੀਂ ਲਾਈਫ ਸਟਾਈਲ ਠੀਕ ਕਰ ਲਓ, ਦਵਾਈਆਂ ਲੈ ਲਓ। ਮਤਲਬ ਲਿਵਰ ਪੂਰਾ ਨਵਾਂ ਹੋ ਜਾਂਦਾ ਜਾਂ ਹੋਰ ਅੰਗ ਵੀ। ਲੀਵਰ ਜਿਹੜਾ ਹੈ ਉਹ 100% ਰਿਵਰਸਲ ਉਹਦੀ ਪੋਸੀਬਲ ਹੈ, ਜੋ ਮੈਂ ਆਪਣੀਆਂ ਅੱਖਾਂ ਨਾਲ ਦੇਖਿਆ। ਪਸਮਾ ਕੀ ਹੁੰਦੀ ਹੈ? ਆਯੁਰਵੇਦ 'ਚ ਬੜਾ ਚੱਲਦਾ ਹੈ। ਮੀਨਿੰਗ ਹੈਗਾ ਕਿਸੇ ਨੂੰ ਭਸਮ ਕਰ ਦੇਣਾ। ਇਹ ਤਾਂ ਤੁਸੀਂ ਸੁਣਿਆ ਹੀ ਹੋਏਗਾ। ਅਸੀਂ ਉਹਨੂੰ ਭਸਮ ਕਿਸੇ ਨੂੰ ਕਰਨਾ, ਅੱਗ ਤਾਂ ਦੇਣੀ ਪਏਗੀ ਨਾ। ਅਸੀਂ ਉਹਨੂੰ ਪਹਿਲਾਂ ਤਾਂ ਭਸਮ ਮੰਨ ਲਓ ਸੋਨੇ ਦੀ ਕਰਨੀ ਹੈ। ਪਹਿਲਾਂ ਤਾਂ ਪੱਤਰੇ ਬਣਾਉਂਦੇ ਹਾਂ, ਪੱਤਰੇ ਦੇ ਕੇ ਫਿਰ ਉਹਨੂੰ ਅੱਗ 'ਚ ਪਾਉਂਦੇ ਹਾਂ, ਫਿਰ ਉਹਨੂੰ ਫਿਰ ਪੱਤਰੇ ਬਣਾ ਕੇ ਉਹਨੂੰ ਕੱਟ ਕੇ ਫਿਰ ਉਹਦੇ ਐਸੇ ਜੜੀ ਬੂਟੀਆਂ ਦੇ ਰਸ ਛਿੜਕਦੇ ਹਾਂ ਅਤੇ ਉਹਨੂੰ ਫਿਰ ਮਰਦਨ ਕਰਦੇ ਹਾਂ। ਮਰਦਨ ਮਤਲਬ ਉਹਨੂੰ ਰਗੜਦੇ ਹਾਂ, ਅਤੇ ਕਈ ਦਿਨ ਦਾ ਪ੍ਰੋਸੀਜਰ ਹੈ। ਐਲੋਪੈਥੀ ਤੇ ਆਯੁਰਵੇਦ ਬਣਦਾ ਕਿਵੇਂ? ਜੇ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹਾਂ, ਆਯੁਰਵੇਦ ਦੀ ਦਵਾਈ ਕਿਵੇਂ ਬਣਦੀ ਹੈ, ਐਲੋਪੈਥੀ ਦੀ ਕਿਵੇਂ ਬਣਦੀ ਹੈ, ਦੱਸੋ। ਪ੍ਰੋ ਪੰਜਾਬ ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਯਾਦਵਿੰਦਰ ਸਿੰਘ। ਜਦੋਂ ਅਸੀਂ ਸਰੀਰ ਦੀ ਗੱਲ ਕਰਦੇ ਹਾਂ ਜਾਂ ਸਰੀਰ ਦੇ ਅੰਗਾਂ ਦੀ ਗੱਲ ਕਰਦੇ ਹਾਂ ਤਾਂ ਲਿਵਰ ਨੂੰ ਸਭ ਤੋਂ ਅਹਿਮ ਮੰਨਿਆ ਜਾਂਦਾ ਹੈ, ਤੇ ਪੂਰਾ ਸਰੀਰ ਲਿਵਰ ਦੇ ਆਲੇ ਦੁਆਲੇ ਘੁੰਮਦਾ। ਯਾਨੀ ਜਿਹੜੀਆਂ ਬਾਕੀ ਬਿਮਾਰੀਆਂ ਲੱਗਦੀਆਂ ਨੇ ਉਹ ਲਿਵਰ ਦਾ ਹੀ ਇੱਕ ਤਰ੍ਹਾਂ ਸਾਈਡ ਇਫੈਕਟ ਹੁੰਦੀਆਂ ਨੇ, ਕਿਉਂਕਿ ਲਿਵਰ ਜਦੋਂ ਗੜਬੜ ਹੈ ਤਾਂ ਬਾਕੀ ਸਰੀਰ 'ਚ ਗੜਬੜਾਂ ਰਹਿਣਗੀਆਂ। ਇਸ ਮਸਲੇ ਤੇ ਗੱਲਬਾਤ ਕਰਨ ਦੇ ਲਈ ਆ ਸਾਡੇ ਨਾਲ ਪਲੈਨਟ ਆਯੁਰਵੇਦਾ ਤੋਂ ਡਾਕਟਰ ਵਿਕਰਮ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਬਿਮਾਰੀਆਂ ਹੁੰਦੀਆਂ ਨੇ ਤੇ ਕਿਸ ਤਰੀਕੇ ਨਾਲ ਠੀਕ ਹੁੰਦੀਆਂ ਨੇ, ਤੇ ਆਯੁਰਵੇਦ 'ਚ ਇਹਦੇ ਕੀ ਇਲਾਜ ਨੇ। ਸਵਾਗਤ ਹੈ ਡਾਕਟਰ ਸਾਹਿਬ, ਬਹੁਤ ਬਹੁਤ ਤੁਹਾਡਾ ਪ੍ਰੋ ਪੰਜਾਬ ਟੀਵੀ। ਥੈਂਕ ਯੂ ਜੀ, ਥੈਂਕ ਯੂ ਵੈਰੀ ਮਚ। ਡਾਕਟਰ ਸਭ ਤੋਂ ਪਹਿਲਾਂ ਇਹੀ ਕਿ ਕਿਉਂ ਆ ਲਿਵਰ ਹੀ ਮੁੱਖ ਕਿਉਂ ਆ ਗਿਆ? ਜਿਵੇਂ ਆਪਣੀ ਗੱਲਬਾਤ ਚੱਲ ਰਹੀ ਸੀ ਆਫ ਦੀ ਰਿਕਾਰਡ। ਜਿੱਦਾਂ ਇੱਕ ਗੱਡੀ ਦਾ ਇੰਜਨ ਹੁੰਦਾ, ਸਭ ਤੋਂ ਮੇਨ ਪਾਰਟ ਹੁੰਦਾ। ਇੰਜਨ 'ਚ ਗੜਬੜ ਆ ਗਈ ਤਾਂ ਸਾਰੀ ਗੱਡੀ ਖਰਾਬ ਹੋ ਗਈ। ਇੱਦਾਂ ਹੀ ਸਾਡਾ ਇੰਜਨ ਹੈ ਜਿਹੜਾ ਲਿਵਰ ਹੈ। ਲਿਵਰ ਜਿੱਦਾਂ ਸਾਡੇ ਘਰ ਦੇ ਵਿੱਚ ਕਿਚਨ ਹੈ ਨਾ, ਉਹ ਮੇਨ ਪਾਰਟ ਹੈ। ਕਿਚਨ ਸਾਡੇ ਘਰ ਦਾ, ਕਿਚਨ ਨਹੀਂ ਹੈਗੀ ਤਾਂ ਘਰ ਨਹੀਂ ਹੈਗਾ। ਅਤੇ ਇੱਦਾਂ ਹੀ ਜਿਹੜਾ ਸਾਡੇ ਬੋਡੀ ਹੈ ਉਹਦਾ ਮੇਨ ਇੰਜਨ ਜਿਹੜਾ ਹੈ ਉਹ ਲਿਵਰ ਹੈ। ਲਿਵਰ ਜੋ ਵੀ ਅਸੀਂ ਖਾਂਦੇ ਹਾਂ ਜਾਂ ਪੀਂਦੇ ਹਾਂ, ਉਹ ਸਾਰਾ ਕੁਝ ਪਾਚਨ ਤੋਂ ਬਾਅਦ ਸਿੱਧਾ ਲਿਵਰ 'ਚ ਜਾਂਦਾ, ਅਤੇ ਲਿਵਰ ਚੈੱਕ ਕਰਦਾ ਹੈ ਕਿ ਉਹਦੇ 'ਚ ਕਿਹੜੀਆਂ ਚੀਜ਼ਾਂ ਸਰੀਰ ਲਈ ਫਾਇਦੇਮੰਦ ਨੇ, ਕਿਹੜੀਆਂ ਨੁਕਸਾਨਦੇਹ ਨੇ। ਜਿਹੜੀਆਂ ਨੁਕਸਾਨਦੇਹ ਨੇ ਉਹਨਾਂ ਨੂੰ ਫਾਇਦੇਮੰਦ ਬਣਾਉਣ ਦੀ ਕੋਸ਼ਿਸ਼ ਕਰਦਾ। ਜੋ ਫਿਰ ਵੀ ਨਹੀਂ ਬਣਦੀਆਂ ਫਾਇਦੇਮੰਦ, ਫਿਰ ਉਹ ਉਹਨਾਂ ਨਾਲ ਲੜਦਾ। ਉਸ ਚੱਕਰ 'ਚ ਉਹ ਆਪ ਵੀ ਬਣਦੇ ਨੇ ਲਿਵਰ ਦੇ ਸੈਲਸ, ਅਤੇ ਉਹ ਆਪ ਵੀ ਡਿਸਟਰੋਏ ਹੁੰਦਾ। ਅਤੇ ਇਸ ਲਈ ਜਦੋਂ ਅਸੀਂ ਕੁਛ ਵੀ ਖਾਣਾ ਖਾਂਦੇ ਹਾਂ ਤਾਂ ਉਹਦੀ ਸਭ ਤੋਂ ਪਹਿਲੇ ਜਿਹੜਾ ਚੈੱਕ ਪੁਆਇੰਟ ਹੈ ਉਹ ਲਿਵਰ ਹੈ। ਅਤੇ ਲਿਵਰ ਜੇ ਖਰਾਬ ਹੋ ਗਿਆ ਔਰ ਅਸੀਂ ਐਸਾ ਪੋਇਜ਼ਨ ਖਾਂਦੇ ਰਹੇ ਰੈਗੂਲਰ, ਜਿੱਦਾਂ ਕਿ ਅੱਜ ਕੱਲ੍ਹ ਚੱਲ ਰਿਹਾ, ਸ਼ਰਾਬ ਪੀ ਰਹੇ ਨੇ ਲੋਕ, ਫਾਸਟ ਫੂਡ ਖਾ ਰਹੇ ਨੇ, ਜੰਕ ਫੂਡ ਖਾ ਰਹੇ ਨੇ, ਅਤੇ ਇਹੀ ਮੈਂ ਕਹਾਂਗਾ ਕਿ ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹਨਾਂ ਤੋਂ ਬਚੋ
ਔਰ ਲੀਵਰ ਨੂੰ ਬਚਾਓ। ਔਰ ਲੀਵਰ ਨੂੰ ਜੇ ਤੰਦਰੁਸਤ ਰੱਖੋਗੇ ਤੇ ਤੁਹਾਨੂੰ ਕਈ ਬਿਮਾਰੀਆਂ ਜਿੱਦਾਂ ਹਾਰਮੋਨ ਦੀਆਂ ਪ੍ਰੋਬਲਮ ਅੱਜ ਕੱਲ੍ਹ ਲੇਡੀਜ਼ ਨੂੰ ਹੋਈਆਂ ਨੇ, ਵਾਲ ਆ ਰਹੇ ਨੇ, PCOD ਦੀ ਪ੍ਰੋਬਲਮ ਆ ਰਹੀ ਹੈ, ਹੈ ਨਾ, ਮੈਨਸਟ੍ਰੂਏਸ਼ਨ ਠੀਕ ਨਹੀਂ ਆ ਰਹੀ, ਲੋਕਾਂ ਨੂੰ ਡਾਇਬਟੀਜ਼ ਹੋ ਰਹੀ ਹੈ, ਲੋਕਾਂ ਨੂੰ ਮੋਟਾਪਾ ਆ ਰਿਹਾ, ਫੈਟੀ ਲਿਵਰ ਆਮ ਪ੍ਰੋਬਲਮ ਹੈ, ਸਕਿਨ ਪ੍ਰੋਬਲਮ ਹੋ ਰਹੀਆਂ ਨੇ, ਇਮਿਊਨਿਟੀ ਘੱਟ ਹੈ, ਔਰ ਇਹ ਸਾਰੀਆਂ ਇਨਫਰਟੀਲਿਟੀ ਹੈ, ਸਾਰੀਆਂ ਪ੍ਰੋਬਲਮ ਦੀ ਜੜ ਹੈ ਕਿ ਤੁਹਾਡਾ ਲੀਵਰ ਜਿਹੜਾ ਸਲੱਗਿਸ਼ ਹੈ, ਠੀਕ ਕੰਮ ਨਹੀਂ ਕਰਦਾ, ਮੈਟਾਬੋਲਿਜ਼ਮ ਸਲੋ ਹੋ ਜਾਂਦਾ ਔਰ ਫਿਰ ਤੁਸੀਂ ਕਹਿੰਦੇ ਯਾਰ ਮੈਨੂੰ ਤਾਂ ਹੈਲਥ ਪ੍ਰੋਬਲਮ ਹੋ ਗਈ। ਮੋਟਾਪੇ ਦਾ ਕਾਰਨ ਲਿਵਰ ਹੈ? ਬਿਲਕੁਲ। ਜਦੋਂ ਅਸੀਂ ਕੁਝ ਜ਼ਿਆਦਾ ਕੈਲਰੀਜ਼ ਖਾਂਦੇ ਆ ਔਰ ਜ਼ਿਆਦਾ ਕੈਲਰੀਜ਼ ਖਾ ਕੇ ਔਰ ਐਕਸਰਸਾਈਜ਼ ਕਰਦੇ ਨਹੀਂ ਤੇ ਲਿਵਰ ਹੌਲੀ ਹੌਲੀ ਉਹਨੂੰ ਜਮ੍ਹਾਂ ਕਰੀ ਜਾਂਦਾ, ਜਿਹਨੂੰ ਕਿ ਮੈਟਾਬੋਲਿਜ਼ਮ ਸਲੋ ਕਰਨ ਦਾ। ਬਿਲਕੁਲ। ਉਹਦੇ ਨਾਲ ਕੀ ਹੁੰਦਾ, ਉਹ ਮੈਂ ਦੱਸ ਰਿਹਾ ਸੀ, ਜਦੋਂ ਅਸੀਂ ਐਕਸਟਰਾ ਕੈਲਰੀਜ਼ ਖਾ ਲਈਆਂ ਉਹਨੇ ਸ਼ੂਗਰ ਨੂੰ ਕਨਵਰਟ ਕਰ ਦੇਣਾ ਫੈਟ ਦੇ ਵਿੱਚ, ਲੀਵਰ ਨੇ ਕਰਨਾ, ਠੀਕ ਹੈ ਨਾ। ਉਹ ਹੌਲੀ ਹੌਲੀ ਕਨਵਰਟ ਇੰਨਾ ਕਰ ਦਿੰਦਾ ਲੀਵਰ ਕਿ ਉਹ ਪੇਟ ਦੇ ਉੱਤੇ ਆਉਣ ਲੱਗ ਪੈਂਦਾ। ਜਿਹੜੇ ਜੈਂਟਸ ਹੁੰਦੇ ਨੇ ਉਹਨਾਂ ਦਾ ਬੈਲੀ ਨਿਕਲ ਆਉਂਦਾ, ਜਿਹੜੇ ਲੇਡੀਜ਼ ਹੁੰਦੇ ਨੇ ਉਹਨਾਂ ਦੀ ਸਾਰੀ ਬੋਡੀ ਦੇ ਵਿੱਚ ਉਹ ਮੋਟਾਪਾ ਦੀ ਸ਼ੇਪ 'ਚ ਲੱਗ ਜਾਂਦਾ। ਤੁਸੀਂ ਦੇਖਿਆ ਹੋਣਾ ਆਮ ਤੌਰ 'ਤੇ ਆਪਣੇ ਇੰਡੀਆ ਦੇ ਵਿੱਚ, ਪੰਜਾਬ 'ਚ ਖਾਸ ਕਰਕੇ, ਤੇ ਸਾਰਿਆਂ ਦੇ ਪੇਟ ਬਾਹਰ ਨਿਕਲੇ ਨੇ। ਲੇਡੀਜ਼ ਜਿਹੜੀਆਂ ਨੇ ਉਹ ਹੈਵੀ ਨੇ। ਉਹ ਹੈਵੀ ਵੇਟ ਇਸੇ ਲਈ ਹੈ ਨਾ ਕਿ ਉਹਨਾਂ ਦਾ ਲੀਵਰ ਜਿਹੜਾ ਉਹ ਸਲੱਗਿਸ਼ ਹੋ ਗਿਆ, ਐਕਸਟਰਾ ਕੈਲਰੀਜ਼ ਖਾ ਕੇ ਜਾਂ ਐਕਸਰਸਾਈਜ਼ ਨਾ ਕਰਨ ਕਰਕੇ ਲੀਵਰ ਸਲੱਗਿਸ਼ ਹੋ ਜਾਂਦਾ। ਲੀਵਰ ਨੂੰ ਕੋਈ ਐਸੀ ਚੀਜ਼ ਨਹੀਂ ਮਿਲਦੀ ਜਿਹੜੀ ਉਹਨੂੰ ਐਕਟੀਵੇਟ ਕਰੇ ਤੇ ਉਹ ਸਲੋ ਮੈਟਾਬੋਲਿਜ਼ਮ ਕਰਕੇ ਵੇਟ ਵਧੀ ਜਾਂਦਾ ਤੇ ਉਹਦੇ ਕਰਕੇ ਮੋਟਾਪੇ ਕਰਕੇ 3600 ਹੋਰ ਬਿਮਾਰੀਆਂ, ਜੋੜਾਂ ਦੀਆਂ ਪ੍ਰੋਬਲਮਾਂ ਮੋਟਾਪੇ ਕਰਕੇ, ਹੈ ਨਾ, ਹਾਰਮੋਨਲ ਇੰਬੈਲੈਂਸ ਮੋਟਾਪੇ ਕਰਕੇ, ਡਾਇਬਟੀਜ਼ ਮੋਟਾਪੇ ਕਰਕੇ, ਹਾਰਟ ਅਟੈਕ ਮੋਟਾਪੇ ਕਰਕੇ, ਕੋਲੈਸਟਰੋਲ ਮੋਟਾਪੇ ਕਰਕੇ, ਕਿਡਨੀਆਂ ਦੀਆਂ ਪ੍ਰੋਬਲਮ ਮੋਟਾਪੇ ਕਰਕੇ, ਜਿਹੜਾ ਵਿਸਰਲ ਫੈਟ ਜੰਮ ਜਾਂਦਾ, ਸਾਡੇ ਫੈਟ ਜੰਮ ਜਾਂਦਾ, ਉਹ ਫੈਟ ਜਿਹੜਾ ਸਾਰੇ ਰਸਤੇ ਸਾਡੇ ਬਲੌਕ ਕਰ ਦਿੰਦਾ, ਚੈਨਲਸ ਬਲੌਕ ਕਰ ਦਿੰਦਾ। ਜਿਹੜਾ ਜਿੱਦਾਂ ਤੁਸੀਂ ਇਮੈਜਿਨ ਕਰੋ, ਜਿੱਦਾਂ ਇੱਕ ਖੇਤ ਹੋਵੇ, ਇੱਕ ਖੇਤ ਦੇ ਅੱਗੇ ਤੁਸੀਂ 2 ਹਾਰਸ ਪਾਵਰ ਦਾ ਪੰਪ ਲਾਤਾ, ਜਿਹੜਾ ਹਾਰਟ ਹੈ ਸਮਝ ਲਓ ਇੱਕ ਉਹਦੀ ਲਿਮਿਟ ਹੈ। ਉਹ ਖੇਤ ਨੂੰ ਤੁਸੀਂ ਵੱਡਾ ਕਰ ਲਿਆ, 10 ਕਿੱਲੇ ਦਾ ਕਰ ਲਿਆ, ਪਹਿਲਾਂ 2 ਕਿੱਲੇ ਦਾ ਸੀਗਾ, ਹੁਣ 10 ਕਿੱਲੇ ਕਰ ਲਿਆ। ਜਿਹੜਾ 2 ਹਾਰਸ ਪਾਵਰ ਸੀ ਉਹ 2 ਕਿੱਲੇ ਵਾਸਤੇ ਠੀਕ ਸੀ, ਪਰ ਤੁਹਾਡਾ ਹੁਣ ਖੇਤ ਹੋ ਗਿਆ ਵੱਡਾ, ਕਿਉਂਕਿ ਤੁਸੀਂ ਐਕਸਰਸਾਈਜ਼ ਕਰਦੇ ਨਹੀਂ, ਖਾਣਾ ਖਾਂਦੇ ਨਹੀਂ। ਹੁਣ ਵੱਡੇ ਖੇਤ ਦੇ ਵਿੱਚ ਹਾਰਸ ਪਾਵਰ ਤਾਂ ਉਨੀ ਹੀ ਜਾ ਰਹੀ ਹੈ, ਜਿਹੜਾ ਪੰਪ ਹੈ ਉਹਦਾ ਉਨਾ ਹੀ ਹੈ। ਅਤੇ ਉਹ ਕੀ ਕਰਦਾ, ਪੰਪ ਜਿਹੜਾ ਹੈ ਉਹ ਫਿਰ ਜਾਂ ਤਾਂ ਪੰਪ ਫੇਲ ਹੋ ਜਾਂਦਾ ਹੈ, ਜਾਂ ਫਿਰ ਉਹ ਜਿਹੜੇ ਦੂਰ ਦੁਰਾਡੇ ਜਿਹੜੇ ਤੁਸੀਂ ਬੂਟੇ ਲਾਏ ਨੇ ਉਹਨਾਂ ਨੂੰ ਪਾਣੀ ਪਹੁੰਚਦਾ ਨਹੀਂ, ਉਹਨਾਂ ਨੂੰ ਖੂਨ ਪਹੁੰਚਦਾ ਨਹੀਂ ਅਤੇ ਉਹ ਮਰ ਜਾਂਦੇ ਨੇ। ਅਤੇ ਇਸੇ ਤਰੀਕੇ ਨਾਲ ਫਿਰ ਉਹ ਦੂਰ ਦਰਾਡੇ ਜਿਹੜੇ ਹੱਥ ਹੋ ਗਏ, ਪੈਰ ਹੋ ਗਏ, ਅੱਖਾਂ ਹੋ ਗਈਆਂ, ਬ੍ਰੇਨ ਦੇ ਸੈਲਸ ਹੋ ਗਏ, ਉਹ ਮਰਨੇ ਸ਼ੁਰੂ ਹੋ ਜਾਂਦੇ ਨੇ, ਮੈਮਰੀ ਘਟਣੀ ਸ਼ੁਰੂ ਹੋ ਜਾਂਦੀ ਹੈ, ਅੱਖਾਂ ਦੇਖਣਾ ਘੱਟ ਜਾਂਦਾ ਹੈ ਨਾ, ਔਰ ਹੱਥ ਪੈਰ ਸੁੰਨ ਹੋਣੇ ਸ਼ੁਰੂ ਹੋ ਜਾਂਦੇ ਨੇ। ਇਹ ਸਭ ਮੋਟਾਪੇ ਕਰਕੇ ਔਰ ਸਲੱਗਿਸ਼ ਲੀਵਰ ਕਰਕੇ ਨੇ। ਅਤੇ ਲੀਵਰ ਆਪਣਾ ਫਿੱਟ ਰੱਖੋ, ਜੇ ਲੀਵਰ ਫਿੱਟ ਰਹੇਗਾ ਤਾਂ ਲਾਈਫ ਵੀ ਸੁਪਰ ਹਿੱਟ ਰਹੇਗੀ। ਲੀਵਰ ਫਿੱਟ ਕਿਵੇਂ ਰਹੇਗਾ? ਲੀਵਰ ਫਿੱਟ ਦਾ ਤੁਹਾਨੂੰ ਦੱਸਿਆ, ਆਪਣਾ ਫੂਡ ਇਨਟੇਕ ਠੀਕ ਕਰੋ। ਜਿੰਨਾ ਵੀ ਤੁਸੀਂ ਪੇੜ ਪੌਦਿਆਂ 'ਤੇ ਖਾਣਾ ਲੱਗਿਆ ਜਾਂ ਜ਼ਮੀਨ 'ਚੋਂ ਨਿਕਲਿਆ, ਸਿਰਫ ਉਹੀ ਖਾਣਾ। ਤੁਸੀਂ ਕੋਈ ਫੈਕਟਰੀ ਮੇਡ ਫੂਡ ਨਹੀਂ ਖਾਣਾ। ਜਿਹੜਾ ਫੂਡ ਫੈਕਟਰੀ 'ਚੋਂ ਬਣ ਕੇ ਆ ਰਿਹਾ, ਰਸ ਆ ਰਹੇ ਨੇ ਫੈਕਟਰੀਆਂ ਤੋਂ, ਜਿਹੜੇ ਬੇਕਰੀ ਤੋਂ ਆ ਰਹੇ ਨੇ, ਰਸ ਆ ਰਹੇ ਨੇ, ਬਿਸਕੁਟ ਆ ਰਹੇ ਨੇ, ਨਮਕੀਨ ਆ ਰਹੀ ਹੈ, ਮਠਾਈਆਂ ਆ ਰਹੀਆਂ ਨੇ, ਸਾਰਾ ਜੰਕ ਆ ਰਿਹਾ, ਚਾਕਲੇਟ ਆ ਰਹੀਆਂ ਨੇ, ਚਿਪਸ ਆ ਰਹੇ ਨੇ, ਪੈਕਟ 'ਚ ਜੋ ਬੰਦ ਆ ਰਿਹਾ, ਬੋਤਲਾਂ 'ਚ ਜੋ ਬੰਦ ਆ ਰਿਹਾ, ਇਹ ਸਭ ਬੰਦ ਕਰ ਦਿਓ। ਸਿੰਪਲ ਜਿਹੜਾ ਪੇੜਾਂ 'ਤੇ ਲੱਗਾ, ਜਿਹੜਾ ਜ਼ਮੀਨ 'ਚੋਂ ਨਿਕਲਿਆ, ਜਿਹੜਾ ਅਨਾਜ ਹੋ ਗਿਆ, ਉਹ ਤੁਸੀਂ ਖਾ ਸਕਦੇ ਹੋ। ਜ਼ਿਆਦਾ ਚਪਾਤੀਆਂ ਨਹੀਂ ਖਾਣੀਆਂ, ਥੋੜ੍ਹੀਆਂ ਚਪਾਤੀਆਂ ਖਾਓ। ਅਤੇ ਸ਼ਰਾਬ ਤਾਂ ਬਿਲਕੁਲ ਨਹੀਂ। ਸ਼ਰਾਬ ਤੋਂ ਸਭ ਤੋਂ ਵੱਡਾ ਦੁਸ਼ਮਣ ਹੈ। ਤੁਸੀਂ ਦੇਖ ਲਓ ਠੇਕੇ ਦੇ ਬਾਹਰ ਕਿੰਨਾ ਰਸ਼ ਹੁੰਦਾ ਅਤੇ ਲੋਕ ਸ਼ਰਾਬ ਪੀ ਜਾਂਦੇ ਨੇ। ਔਰ ਹਾਲਾਂਕਿ ਕਿੰਨੀ ਵਾਰੀ ਸ਼ਰਾਬ ਦੇ ਉੱਤੇ ਲਿਖਿਆ, ਹਰ ਫਿਲਮ 'ਤੇ ਲਿਖਿਆ ਹੁੰਦਾ, ਸਮੋਕਿੰਗ ਐਂਡ ਡਰਿੰਕਿੰਗ ਇਜ਼ ਇੰਜੂਰੀਅਸ ਟੂ ਹੈਲਥ, ਫਿਰ ਵੀ ਸ਼ਰਾਬ ਪੀਣ ਤੋਂ ਹਟਦੇ ਨਹੀਂ ਲੋਕ। ਅਤੇ ਉਹ ਫਿਰ ਇਹੀ ਹੈ ਕਿ ਇਹਨੂੰ ਕਹਿੰਦੇ ਨੇ ਪ੍ਰਗਿਆ ਅਪਰਾਧ। ਆਪਣੀ ਪ੍ਰਗਿਆ ਮਤਲਬ ਆਪਣੀ ਬੁੱਧੀ ਤੋਂ ਕੀਤਾ ਗਿਆ ਅਪਰਾਧ, ਜਾਣ ਦੇ ਬੁੱਝਦੇ। ਅਸੀਂ ਕੀ ਕਰਦੇ ਹਾਂ, ਸਾਡੀਆਂ ਇੰਦਰੀਆਂ ਜਿਹੜੀਆਂ ਨੇ ਨਾ, ਸਾਡੀ ਜ਼ੁਬਾਨ ਹੋ ਗਈ, ਸਾਡੀਆਂ ਅੱਖਾਂ ਹੋ ਗਈਆਂ, ਸਾਡੇ ਕੰਨ ਹੋ ਗਏ, ਸਾਡੀ ਸਕਿਨ ਹੋ ਗਈ, ਸਾਡਾ ਨੱਕ ਹੋ ਗਿਆ, ਇਹ 5 ਇੰਦਰੀਆਂ ਨੇ। ਇੰਦਰੀਆਂ ਮੰਗਦੀਆਂ ਨੇ ਚੀਜ਼ਾਂ। ਅਸੀਂ ਭੱਜ ਰਹੇ ਹਾਂ ਇਸ ਦੁਨੀਆ, ਇਸ ਮਾਇਆ ਜਾਲ 'ਚ ਫਸੇ ਹੋਏ ਹਾਂ। ਸਾਡੀਆਂ ਇੰਦਰੀਆਂ ਮੰਗ ਰਹੀਆਂ ਨੇ, ਸਾਡੇ ਮਨ ਨੂੰ ਭਰਮਾ ਰਹੀਆਂ ਨੇ ਵੀ ਸਾਨੂੰ ਆਹ ਵੀ ਚਾਹੀਦਾ, ਸਾਨੂੰ ਆਹ ਚਾਹੀਦਾ, ਸਾਨੂੰ ਸ਼ਰਾਬ ਦਾ 1 ਪੈਗ ਲਾ ਲੈਣ ਦਿਓ, 2 ਲਾ ਲੈਣ ਦਿਓ, ਸਾਨੂੰ ਚਾਹ ਪੀ ਲੈਣ ਦਿਓ, ਸਾਨੂੰ ਬਿਸਕੁਟ ਖਵਾ ਦਿਓ, ਕੋਈ ਕੇਕ ਖਵਾ ਦਿਓ, ਪੇਸਟਰੀ ਖਵਾ ਦਿਓ, ਕੋਈ ਮਿਠਾਈ ਖਵਾ ਦਿਓ, ਰਸਗੁੱਲਾ ਖਿਲਾ ਦਿਓ। ਤੁਹਾਡੇ ਅੱਗੇ ਰਸਗੁੱਲਾ ਰੱਖਾਂ ਤੁਸੀਂ ਮਿੰਟ ਨਹੀਂ ਲਾਓਗੇ। ਰਸਗੁੱਲਾ ਬਹੁਤ ਮੁਸ਼ਕਿਲ ਹੈ ਕੰਟਰੋਲ ਕਰਨਾ ਨਾ। ਈਵਨ ਸ਼ੂਗਰ ਦਾ ਪੇਸ਼ੈਂਟ, ਡਾਕਟਰ ਨੇ ਮਨਾ ਕੀਤਾ, ਫਿਰ ਵੀ ਕਹਿੰਦਾ ਚੱਲ ਇੱਕ ਖਾ ਲੈਂਦੇ। ਅਤੇ ਇਹ ਉਹਦੀ ਜ਼ੁਬਾਨ ਕਹਿ ਰਹੀ ਹੈ ਨਾ ਵੀ ਖਾ ਲੈ, ਕੋਈ ਗੱਲ ਨਹੀਂ। 5 ਸਟਾਰ ਹੋਟਲ ਚੱਲ ਰਹੇ ਨੇ, ਰੈਸਟੋਰੈਂਟ ਚੱਲ ਰਹੇ ਨੇ, ਢਾਬੇ ਚੱਲ ਰਹੇ ਨੇ, ਜ਼ੁਬਾਨ ਕਰਕੇ, ਹੈ ਨਾ। ਪਰਫਿਊਮ ਇੰਡਸਟਰੀ ਚੱਲ ਰਹੀ ਹੈ ਨੱਕ ਕਰਕੇ, ਟੂਰਿਜ਼ਮ ਇੰਡਸਟਰੀ ਚੱਲ ਰਹੀ ਹੈ ਅੱਖਾਂ ਕਰਕੇ, ਕੰਨਾਂ ਕਰਕੇ, ਸਾਰਾ ਮਿਊਜ਼ਿਕ ਇੰਡਸਟਰੀ ਔਰ ਸਾਰਾ ਲਾਊਡ ਮਿਊਜ਼ਿਕ ਕਲੱਬ ਚੱਲ ਰਹੇ ਨੇ, ਸਕਿਨ ਕਰਕੇ ਕਹਿ ਲਓ ਤੁਸੀਂ, ਸਕਿਨ ਦੇ ਮਜ਼ੇ ਵਾਸਤੇ ਪ੍ਰੋਸਟੀਟਿਊਸ਼ਨ, ਪੋਰਨ ਇੰਡਸਟਰੀ ਚੱਲ ਰਹੀ ਹੈ। ਇਹ ਸਿਰਫ ਇੰਦਰੀਆਂ ਦੀ ਤ੍ਰਿਪਤੀ ਹੈ।
ਇਨਸਾਨ ਨੂੰ ਇਵੋਲੂਸ਼ਨ ਦੀ ਲੋੜ ਹੈ, ਆਪਣੇ ਆਪ ਨੂੰ ਫਿਜ਼ੀਕਲੀ ਵੀ ਫਿਟ ਰੱਖਣਾ ਹੈ ਤੇ ਮੈਂਟਲੀ ਵੀ ਫਿਟ ਰੱਖਣਾ ਹੈ, ਤਾਂ ਆਪਣੀ ਬੁੱਧੀ ਨੂੰ ਜਾਗਰਤ ਕਰਨਾ ਪਏਗਾ। ਬੁੱਧੀ ਜਿਹੜੀ ਹੈ ਉਹ ਕੰਟਰੋਲ ਕਰੇ ਤੁਹਾਡੇ ਮਨ ਨੂੰ ਔਰ ਤੁਹਾਡੀ ਇੰਦਰੀਆਂ ਨੂੰ, ਫਿਰ ਤੁਸੀਂ ਜਾ ਕੇ ਫਿਟ ਰਹਿ ਸਕਦੇ ਹੋ। ਨਾ ਕਹਿਣਾ ਸਿੱਖੋ, ਜਿਹੜਾ ਵੀ ਜੰਕ ਫੂਡ ਤੁਹਾਡੇ ਸਾਹਮਣੇ ਆਉਂਦਾ ਉਹਨੂੰ ਨਾ ਕਹੋ। ਜੇ ਕੋਈ ਤੁਹਾਨੂੰ ਧੱਕੇ ਨਾਲ ਬਿਸਕੁਟ ਖਵਾ ਰਿਹਾ, ਚਾਹ ਪਿਆ ਰਿਹਾ, ਨਮਕੀਨ ਦੇ ਰਿਹਾ ਹੈ ਨਾ, ਮਠਾਈਆਂ ਖਵਾ ਰਿਹਾ, ਉਹਨੂੰ ਹੱਥ ਜੋੜਨਾ ਸਿੱਖੋ। ਸ਼ਰਾਬ ਨੂੰ ਬਿਲਕੁਲ ਮਨਾ ਕਰਨਾ ਸਿੱਖੋ। ਸ਼ਰਾਬ ਜਿਹੜੀ ਹੈ ਲੀਵਰ ਖਰਾਬ ਕਰਦੀ ਹੈ, ਔਰ ਲੀਵਰ ਖਰਾਬ ਹੋ ਗਿਆ ਤਾਂ ਤੁਹਾਡਾ ਸਾਰਾ ਸਿਸਟਮ ਖਰਾਬ ਹੋ ਗਿਆ। 100 ਸਾਲ ਤੱਕ ਤੁਸੀਂ ਬਿਨਾਂ ਕਿਸੇ ਬਿਮਾਰੀ ਤੋਂ ਜੀ ਸਕਦੇ ਹੋ। ਅੱਛਾ, ਲਿਵਰ ਬਾਰੇ ਇੱਕ ਕਹਿੰਦੇ ਫੈਟੀ ਲਿਵਰ ਆ ਜਿਹੜਾ ਉਹ ਸ਼ਰਾਬ ਕਰਕੇ ਹੁੰਦਾ, ਬੀਬੀਆਂ ਦਾ ਵੀ ਫੈਟੀ ਲਿਵਰ ਆ ਜਾਂ ਹੋਰ ਵੀ ਫੈਟੀ ਲਿਵਰ ਹੋਈ ਜਾਂਦੇ ਆ, ਜਿਹੜੇ ਬਿਲਕੁਲ ਹੀ ਫਿੱਟ ਵੀ ਰਹਿੰਦੇ ਆ ਉਹਨਾਂ ਦਾ ਵੀ ਫੈਟੀ ਲਿਵਰ ਦੇਖਦੇ ਆ ਕਈ ਵਾਰ, ਜਿਹਨਾਂ ਸਰੀਰ ਬੜਾ ਫਿੱਟ ਪਿਆ ਹੁੰਦਾ। ਦੇਖੋ, ਲੀਵਰ ਜਿਹੜਾ ਹੈ ਨਾ ਉਹ ਰੋਟੀਆਂ ਕਰਕੇ ਵੀ, ਰਾਈਸ ਕਰਕੇ ਵੀ, ਬ੍ਰੈਡ ਕਰਕੇ ਵੀ, ਐਕਸਟਰਾ ਅੱਛਾ ਭੋਜਨ ਵੀ ਐਕਸਟਰਾ ਜ਼ਿਆਦਾ ਖਾਣ ਕਰਕੇ ਵੀ ਲੀਵਰ ਫੈਟੀ ਹੋ ਜਾਂਦਾ। ਮੀਟ ਕਰਕੇ ਵੀ ਅੱਛਾ ਭੋਜਨ, ਕੋਈ ਵੀ ਮੀਟ ਕਰਕੇ ਵੀ, ਦੁੱਧ ਕਰਕੇ ਵੀ, ਮਲਾਈ ਕਰਕੇ ਵੀ, ਹੈ ਨਾ। ਜੇ ਤੁਸੀਂ ਖਾਣਾ ਜ਼ਰੂਰਤ ਤੋਂ ਜ਼ਿਆਦਾ ਖਾ ਲਿਆ, ਤੁਸੀਂ ਕੋਈ ਦੇਖ ਲਓ, ਜੰਗਲੀ ਜਾਨਵਰ ਦੇਖ ਲਓ, ਜ਼ਿਬਰਾ ਦੇਖ ਲਓ, ਹਿਰਨ ਦੇਖ ਲਓ, ਸਾਰੇ ਇੱਕੋ ਜਿਹੇ ਨੇ। ਇਨਸਾਨ ਦੇਖ ਲਓ, ਕੋਈ ਪਤਲਾ ਹੈ, ਕੋਈ ਮੋਟਾ ਹੈ, ਕੋਈ ਪਤਲਾ, ਕੋਈ ਮੋਟੇ ਦਾ ਢਿੱਡ ਜ਼ਿਆਦਾ ਨਿਕਲਿਆ, ਕਿਉਂਕਿ ਜਿਹਨੂੰ ਜ਼ਿਆਦਾ ਖਾਣਾ ਮਿਲ ਗਿਆ, ਜਿਹਦੇ ਕੋਲ ਪੈਸੇ ਆ ਗਏ, ਸਭ ਤੋਂ ਪਹਿਲੇ ਪੈਸੇ ਦਾ ਕੀ ਯੂਜ਼ ਕਰਦਾ, ਉਹ ਖਾਣਾ ਦਬਾ ਕੇ ਖਾਂਦਾ। ਸਵੇਰੇ ਵੀ ਖਾ ਲਿਆ, ਦੁਪਹਿਰੇ ਵੀ, ਸ਼ਾਮੀ ਵੀ, ਰਾਤੀ ਵੀ, 4-5 ਵਾਰੀ ਅਸੀਂ ਕੁਛ ਨਾ ਕੁਛ ਸਨੈਕਸ ਖਾ ਲਏ, ਹੈ ਨਾ। ਇਹੀ ਕਰਦੇ ਆ, ਵੱਡੇ ਹੋਟਲਾਂ 'ਚ ਖਾਣਾ ਖਾ ਲਿਆ। ਤੇ ਫੈਟੀ ਲੀਵਰ ਜਿਹੜਾ ਹੈ ਐਕਸਟਰਾ ਖਾਣਾ ਖਾਣ ਨਾਲ ਹੁੰਦਾ, ਇਕੱਲੀ ਸ਼ਰਾਬ ਪੀਣ ਨਾਲ ਨਹੀਂ ਹੁੰਦਾ। ਤੇ ਜਿਹੜੇ ਸ਼ਰਾਬ ਪੀਣ ਵਾਲੇ ਨੇ ਉਹ ਇਸ ਚੀਜ਼ ਨੂੰ ਕੋਈ ਬਹਾਨਾ ਨਾ ਲੈ ਲੈਣ ਕਿ ਅਸੀਂ ਹੁਣ ਤਾਂ ਅਸੀਂ ਸ਼ਰਾਬ ਪੀ ਸਕਦੇ, ਅਸੀਂ ਥੋੜ੍ਹੀ ਪੀਂਦੇ ਹਾਂ, ਇਹ ਤਾਂ ਸਾਰਿਆਂ ਨੂੰ ਹੋ ਹੀ ਜਾਣਾ ਹੈ। ਇਸ ਤਰ੍ਹਾਂ ਨਹੀਂ ਹੁੰਦਾ। ਇਹ ਸ਼ਰਾਬ ਜਿਹੜੀ ਆ ਬਹੁਤ ਡੇਂਜਰਸ ਚੀਜ਼ ਹੈ, ਉਹਨੂੰ ਛੱਡੋ। ਉਸ ਤੋਂ ਬਿਨਾਂ ਜ਼ਿੰਦਗੀ ਜਿਓ, ਐਕਸਰਸਾਈਜ਼ ਕਰੋ। ਜਿਹੜੀਆਂ ਲੇਡੀਜ਼ ਘਰ ਬੈਠੀਆਂ ਰਹਿੰਦੀਆਂ ਨੇ ਔਰ ਸਿੰਪਲ ਖਾਣਾ ਖਾਂਦੀਆਂ, ਕਹਿੰਦੇ ਅਸੀਂ ਤਾਂ ਖਾਂਦੀਆਂ ਨਹੀਂ ਕੁਛ ਵੀ। ਤੁਸੀਂ ਦੁੱਧ ਦੇ 2 ਗਲਾਸ ਪੀ ਲਏ ਜਾਂ 1 ਗਲਾਸ ਪੀ ਲਿਆ, ਜਾਂ ਚਾਹ ਪੀ ਲਈ, ਰਸ ਖਾ ਲਏ, ਬਿਸਕੁਟ ਖਾ ਲਏ, ਨਮਕੀਨ ਖਾ ਲਈ, ਉਹਦੇ 'ਚ ਕੈਲਰੀਜ਼ ਪੜੋ। ਜਿਹੜਾ ਛੋਟਾ ਜਿਹਾ ਨਮਕੀਨ ਦਾ ਪੈਕਟ ਹੈ ਨਾ, ਇੰਨਾ ਜਿਹਾ 10-20 ਰੁਪਏ ਵਾਲਾ, ਉਹਦੇ 'ਚ 600 ਕੈਲਰੀਜ਼ ਨੇ। ਜਿਹੜੀ ਇੱਕ ਚਪਾਤੀ ਹੈ ਉਹਦੇ 'ਚ 150 ਕੈਲਰੀ ਨੇ। ਕਿੱਥੇ ਛੋਟਾ ਜਿਹਾ ਨਮਕੀਨ ਦਾ ਪੈਕਟ, ਇੱਕ ਚਪਾਤੀ ਹੋ ਗਈ। ਤੇ ਤੁਸੀਂ ਜੇ ਖੀਰੇ ਖਾ ਲਏ, 1 ਕਿਲੋ ਵੀ ਖੀਰੇ ਖਾ ਲਏ, ਤਾਂ ਉਹਦੇ 'ਚ 20-30 ਕੈਲਰੀ ਨੇ। ਤੇ ਦੇਖੋ ਕਿੱਥੇ ਖੀਰੇ ਦੀਆਂ ਕੈਲਰੀ, ਕਿੱਥੇ ਚਪਾਤੀ ਦੀਆਂ ਕੈਲਰੀ, ਕਿੱਥੇ ਤੁਹਾਡੀਆਂ ਉਹ ਨਮਕੀਨ ਵਾਲਾ ਪੈਕਟ ਦੀਆਂ ਕੈਲਰੀਜ਼। ਤੇ ਇਸ ਲਈ ਜਿੰਨਾ ਅਸੀਂ ਐਕਸਟਰਾ ਖਾਣਾ ਖਾਂਦੇ ਆ, ਉਹ ਲੀਵਰ 'ਤੇ ਲੋਡ ਪੈਂਦਾ। ਲੀਵਰ ਜਿਹੜਾ ਸਾਡੀ ਰੱਖਿਆ ਕਰਦਾ, ਸਾਨੂੰ ਬਿਮਾਰੀਆਂ ਤੋਂ ਬਚਾਉਂਦਾ, ਸਾਨੂੰ ਹਾਰਟ ਤੋਂ। ਐਕਚੁਅਲ 'ਚ ਅਸੀਂ ਬਚਣ ਵਾਸਤੇ, ਬਿਮਾਰੀਆਂ ਤੋਂ ਬਚਣ ਵਾਸਤੇ ਕੁਛ ਨਹੀਂ ਕਰਦੇ। ਨਾਰਮਲ ਇਨਸਾਨ ਦੀ ਟੈਂਡੈਂਸੀ ਹੈ ਆਪਣੀਆਂ ਇੰਦਰੀਆਂ ਨੂੰ ਤ੍ਰਿਪਤ ਕਰਨ 'ਤੇ ਲੱਗਾ, ਪਰ ਫਿਊਚਰ ਦੇ ਵਿੱਚ ਨਹੀਂ, ਬਿਮਾਰੀਆਂ ਤੋਂ ਨਹੀਂ ਡਰਦਾ ਇਨਸਾਨ, ਕਰੀ ਜਾਂਦਾ ਆਪਣੇ ਕਰਮ, ਹੈ ਨਾ। ਤੇ ਬਿਮਾਰੀਆਂ ਨੂੰ ਪ੍ਰੀਵੈਂਟ ਕਰੋ। ਬਿਮਾਰੀਆਂ ਤੋਂ ਬਚਣ ਵਾਸਤੇ ਇਹੀ ਹੈ ਕਿ ਆਪਣੇ ਲੀਵਰ ਦਾ ਧਿਆਨ ਰੱਖੋ ਔਰ ਐਕਸਟਰਾ ਚੀਜ਼ਾਂ ਜਿਹੜੀਆਂ ਉਹ ਸੋਚ ਸਮਝ ਕੇ ਖਾਓ ਨਾ। ਤੇ ਸਭ ਤੋਂ ਪਹਿਲਾ ਅਸਰ ਲਿਵਰ ਖਰਾਬ ਜਦੋਂ ਹੁੰਦਾ ਹੈਗਾ, ਫੈਟੀ ਹੁੰਦਾ, ਸਭ ਤੋਂ ਪਹਿਲੀ ਗੜਬੜ ਸ਼ੂਗਰ ਹੁੰਦੀ ਹੈ ਜਾਂ ਉਸ ਤੋਂ ਬਿਨਾਂ ਵੀ ਕੁਝ ਹੋ? ਸਭ ਤੋਂ ਪਹਿਲੀ ਗੜਬੜ ਇਹ ਹੁੰਦੀ ਹੈ ਕਿ ਸਰੀਰ ਨਾ ਥੱਕਿਆ ਲੱਗਣਾ ਸ਼ੁਰੂ ਹੋ ਜਾਂਦਾ। ਕਈਆਂ ਨੂੰ, ਸਾਰਿਆਂ ਨੂੰ ਨਹੀਂ। ਇਹ ਕਹਿੰਦੇ ਮੈਂ ਤਾਂ ਫਿੱਟ ਆ, ਮੈਨੂੰ ਤਾਂ ਕੋਈ ਪ੍ਰੋਬਲਮ, ਪਰ ਕਈਆਂ ਨੂੰ ਇਹ ਹੁੰਦਾ ਕਿ ਥਕਾਵਟ ਦਾ ਸਿੰਪਟਮ ਹੈ। ਅੱਜ ਸ਼ਾਮ ਨੂੰ ਥਕਾਵਟ ਹੋ ਗਈ, ਫਿਰ ਉਹ 2 ਪੈਗ ਲਾ ਲੈਂਦੇ ਆ। ਉੱਠਣ ਨੂੰ ਜੀ ਨਹੀਂ ਕਰਦਾ ਸਵੇਰੇ। ਹਾਂ, ਉੱਠਣ ਨੂੰ ਸਵੇਰੇ ਜੀ ਨਹੀਂ ਕਰਦਾ, ਕੋਈ ਕੰਮ ਕਰਨ ਨੂੰ ਜੀ ਨਹੀਂ ਕਰਦਾ, ਸ਼ਾਮ ਨੂੰ ਪਏ ਰਹਿਣ ਨੂੰ ਦਿਲ ਕਰਦਾ, ਕਿਉਂਕਿ ਐਕਸਰਸਾਈਜ਼ ਕੀਤੀ ਨਹੀਂ, ਮਸਲ ਹੈ ਨਹੀਂ, ਪ੍ਰੋਟੀਨ ਕਦੀ ਖਾਧਾ ਨਹੀਂ ਨੈਚੁਰਲ, ਤੇ ਆਪੇ ਥਕਾਵਟ ਹੋਣੀ ਹੈ। ਔਰ ਸਾਰਾ ਦਿਨ ਕਾਰਬੋਹਾਈਡਰੇਟ ਖਾਣੇ ਆ, ਤੇ ਰੋਟੀਆਂ ਚਪਾਤੀਆਂ ਖਾਈ ਜਾਣੀਆਂ ਜਾਂ ਨਮਕੀਨ ਬਿਸਕੁਟ ਖਾਈ ਜਾਣੇ, ਤੇ ਥਕਾਵਟ ਦਾ ਪਹਿਲਾ ਸਿੰਪਟਮ ਹੈ। ਔਰ ਸਰੀਰ 'ਚ ਭਾਰੀਪਣ, ਜਾਂ ਕਈ ਵਾਰੀ ਆਉਂਦਾ ਗੈਸ। ਨੰਬਰ 2 'ਤੇ ਹੈ ਗੈਸ ਦੀ ਪ੍ਰੋਬਲਮ, ਬਲੋਟਿੰਗ ਦੀ ਪ੍ਰੋਬਲਮ। ਜਦੋਂ ਖਾਣਾ ਖਾਧਾ ਪੇਟ ਫੁੱਲ ਗਿਆ। ਤੇ ਕਈ ਵਾਰੀ ਕਈਆਂ ਨੂੰ ਇੱਦਾਂ ਕਿ ਖਾਣਾ ਖਾਂਦੇ ਸਾਰੇ ਮੈਨੂੰ ਟਾਇਲਟ ਜਾਣਾ ਪੈਂਦਾ ਜੀ, ਉਹ ਵੀ ਕਮਜ਼ੋਰ ਲੀਵਰ ਦਾ ਸਾਈਨ ਹੈ। ਤੇ ਪੇਟ 'ਚ ਗੈਸ ਹੋਣਾ, ਐਸਿਡਿਟੀ ਹੋਣਾ, ਪੇਟ 'ਚ ਭਾਰੀਪਣ ਹੋਣਾ ਔਰ ਥਕਾਵਟ ਹੋਣਾ, ਔਰ ਕਈਆਂ ਨੂੰ ਫਿਰ ਉਸ ਤੋਂ ਬਾਅਦ ਅਗਲੀ ਸਟੇਜ ਹੋਏ ਥੋੜ੍ਹੀ ਮਿੱਠੀ ਦਰਦ ਹੋਣੀ ਰਾਈਟ ਸਾਈਡ 'ਤੇ, ਇਹ ਵੀ ਸਿੰਪਟਮ ਹੈ। ਫਿਰ ਫੈਟੀ ਲੀਵਰ ਜਿਹੜਾ ਨਾ, ਉਸ ਤੋਂ ਬਾਅਦ ਅਗਲੀਆਂ ਸਟੇਜਾਂ 'ਤੇ ਜਾਣਾ ਸ਼ੁਰੂ ਕਰ ਦਿੰਦਾ। ਫਿਰ ਉਹ ਲੀਵਰ ਸਿਰੋਸਿਸ, ਫੈਟੀ ਲੀਵਰ ਗ੍ਰੇਡ 1, ਗ੍ਰੇਡ 2, ਗ੍ਰੇਡ 3, ਫਾਈਬਰੋਸਿਸ, ਸਿਰੋਸਿਸ। तो सिरोसिस ਲੀਵਰ ਫੇਲ ਦੀ ਨਿਸ਼ਾਨੀ ਹੈ। ਤਾਂ ਲੀਵਰ ਫੇਲ ਹੋ ਜਾਂਦਾ। ਫਿਰ ਡਾਕਟਰ ਤੁਸੀਂ ਕਿਹਾ ਕਿ ਦੱਸ ਰਹੇ ਸੀਗੇ ਕਿ ਕੁਝ ਤੁਹਾਡੀ ਕੰਪਨੀ ਨੇ ਕੁਝ ਇਸ ਤਰ੍ਹਾਂ ਦੇ ਕੰਮ ਵੀ ਕੀਤੇ ਜਿਨ੍ਹਾਂ ਦਾ ਇਲਾਜ ਨਹੀਂ ਸੀ ਬਿਮਾਰੀਆਂ ਦਾ, ਹੈ ਨਾ। ਤੁਸੀਂ ਉਹਨਾਂ ਦੇ ਪੇਪਰ ਵੀ ਜਰਨਲ ਇੰਟਰਨੈਸ਼ਨਲ ਮੈਗਜ਼ੀਨ 'ਚ ਪਬਲਿਸ਼ ਹੋਏ ਨੇ, ਕਿ ਉਹਨਾਂ ਬਾਰੇ ਦੱਸੋਗੇ ਥੋੜ੍ਹਾ ਜਿਹਾ? ਦੇਖੋ, ਮੈਂ ਆਯੁਰਵੈਦਿਕ ਡਾਕਟਰ ਹਾਂ, MD ਮੈਂ ਆਯੁਰਵੇਦ 'ਚ ਕੀਤੀ ਹੈ, ਕਰੀਬ 25 ਸਾਲ ਹੋ ਗਏ ਮੈਨੂੰ। ਔਰ 25 ਸਾਲ ਤੋਂ ਮੈਂ ਐਸੀਆਂ ਬਿਮਾਰੀਆਂ ਦੇਖੀਆਂ ਲਾਈਫ ਦੇ ਵਿੱਚ ਜਿਹੜੀਆਂ ਕਿ ਉਹਨਾਂ ਦਾ ਇਲਾਜ ਹੈ ਨਹੀਂ ਸੀਗਾ। ਤੇ ਔਰ ਮੈਂ ਆਯੁਰਵੇਦ 'ਚ ਦੇਖਿਆ ਉਹਨਾਂ ਦਾ ਰਿਜ਼ਲਟ ਬਹੁਤ ਅੱਛਾ ਆਇਆ। ਐਸਾ ਅੱਛਾ ਆਇਆ ਕਿ
ਉਹਨਾਂ ਦਾ ਇਲਾਜ ਹੀ ਨਹੀਂ ਸੀਗਾ ਔਰ ਆਯੁਰਵੇਦ 'ਚ ਲੋਕੀ ਠੀਕ ਹੋ ਗਏ। ਫਿਰ ਮੇਰੇ ਮਨ 'ਚ ਆਇਆ ਕਿ ਮੈਂ ਇਹਨਾਂ ਨੂੰ ਡਾਕੂਮੈਂਟ ਕਰਾਂ, ਇਹਨਾਂ ਨੂੰ ਪਬਲਿਸ਼ ਕਰਾਵਾਂ। ਮੈਂ ਕਈ ਰਿਸਰਚ ਜਰਨਲਸ, ਇੰਟਰਨੈਸ਼ਨਲ ਰਿਸਰਚ ਜਰਨਲਸ 'ਚ ਉਹਨਾਂ ਦੀ ਰਿਸਰਚ ਪਬਲਿਸ਼ ਕੀਤੀ ਵੀ ਇਹ ਠੀਕ ਹੋ ਸਕਦੀਆਂ ਨੇ, ਲੋਕਾਂ ਨੂੰ ਦੱਸੋ, ਡਾਕਟਰਾਂ ਨੂੰ ਦੱਸੋ। ਮੈਂ ਕਈ ਡਾਕਟਰ ਨੂੰ ਵੀ ਆਪਣੀ ਇੰਟਰਵਿਊ 'ਚ ਇਹ ਕਿਹਾ ਕਿ ਵੀ ਤੁਸੀਂ ਆ ਕੇ ਦੇਖੋ, ਮੇਰੇ ਹਸਪੀਟਲ 'ਚ ਆ ਕੇ ਦੇਖੋ ਕਿ ਅਸੀਂ ਠੀਕ ਕਰ ਰਹੇ ਹਾਂ। ਤੇ ਬਹੁਤ ਬਿਮਾਰੀਆਂ ਨੇ, ਜਿੱਦਾਂ ਕਿ ਸੋਰੀਆਸਿਸ ਇੱਕ ਸਕਿਨ ਦੀ ਬਿਮਾਰੀ ਹੈ, ਸੋਰੀਆਸਿਸ ਠੀਕ ਨਹੀਂ ਹੁੰਦੀ ਹੈ ਨਾ, ਉਹ ਸੋਰੀਆਸਿਸ ਆਯੁਰਵੈਦਿਕ ਨਾਲ ਠੀਕ ਹੋ ਰਹੀ ਹੈ, ਬੜੇ ਅੱਛੇ ਰਿਜ਼ਲਟ ਮਿਲ ਰਹੇ ਨੇ। ਆਪਣਾ ਅਲਸਰੇਟਿਵ ਕੋਲਾਈਟਸ ਹੈ, ਇੱਕ ਕੋਲਾਈਟਸ ਨਾਮ ਦੀ ਬਿਮਾਰੀ ਹੁੰਦੀ ਹੈ, ਪੇਟ ਦੀਆਂ ਅੰਤੜੀਆਂ ਛਾਲੇ ਹੋ ਜਾਂਦੇ ਨੇ। IBS ਹੈ, ਜਿਹੜੇ ਆਦਮੀ ਪੇਸ਼ੈਂਟ ਪਰੇਸ਼ਾਨ ਹੀ ਰਹਿੰਦਾ ਔਰ ਸਾਰਾ ਦਿਨ ਕਿ ਮੈਨੂੰ ਪ੍ਰੈਸ਼ਰ ਬਣਿਆ ਮੋਸ਼ਨ ਦਾ, ਪੇਟ ਸਾਫ਼ ਹੁੰਦਾ, ਪੇਟ ਸਾਫ਼ ਨਹੀਂ ਹੁੰਦਾ। ਤਾਂ IBS ਦੀ ਬਿਮਾਰੀ ਹੈ, ਸੋਰੀਆਸਿਸ ਦੀ ਹੋ ਗਈ। ਔਰ ਇੱਕ ਰਿਫਲਕਸ ਡਿਜ਼ੀਜ਼ ਹੈ ਜਿਹੜੀ ਕਿ ਬੜੀ ਕਾਮਨ ਹੈ, ਰਿਫਲਕਸ ਹੋ ਗਿਆ। ਔਰ ਇੱਕ ITP ਨਾਮ ਦੀ ਬਿਮਾਰੀ ਹੈ ਜਿਹਦੇ 'ਚ ਪਲੇਟਲੈਟ ਬਹੁਤ ਘੱਟ ਜਾਂਦੇ ਨੇ, ਤੇ ਪਲੇਟਲੈਟ ਘਟਣ ਦੀ ਬਿਮਾਰੀ ਹੋ ਗਈ। ਉਸ ਤੋਂ ਬਾਅਦ ਜਿਹੜੀ ਲਿਵਰ ਸਿਰੋਸਿਸ, ਜਿਹੜੀ ਸਭ ਤੋਂ ਮੇਨ ਅੱਜ ਕੱਲ੍ਹ ਫੈਟੀ ਲਿਵਰ ਡਿਜ਼ੀਜ਼ ਤੋਂ ਬਾਅਦ ਲਿਵਰ ਫੇਲ ਹੋ ਜਾਂਦਾ। ਹੁਣ ਫੇਲੀਅਰ ਲਿਵਰ ਦਾ ਵੀ ਅਸੀਂ ਜਦੋਂ 75 kPa ਇੱਕ ਅਲਟਰਾਸਾਊਂਡ ਟਾਈਪ ਟੈਸਟ ਹੁੰਦਾ, ਜਦੋਂ 75 ਉਹਦੀ ਮੈਕਸਿਮਮ ਲਿਮਿਟ ਹੁੰਦੀ ਹੈ, ਉਹ 75 kPa ਜਦੋਂ ਆ ਗਿਆ ਮੈਕਸਿਮਮ, ਉਹ ਰਿਵਰਸ ਨਹੀਂ ਹੋ ਸਕਦਾ, ਕਿਸੇ ਦੁਨੀਆ 'ਚ ਚਲਾ ਜਾਏ ਬੰਦਾ। ਉਹ ਅਸੀਂ ਆਯੁਰਵੇਦ ਨਾਲ ਉਹਨੂੰ 75 ਤੋਂ ਲੈ ਕੇ 7 ਤੱਕ ਵੀ ਲੈ ਕੇ ਆਏ ਹਾਂ। 7 ਨਾਰਮਲ ਹੈ, 6.5 7, ਤੇ 75 ਹਾਈਐਸਟ ਹੈ। ਡਾਕਟਰ ਕਹਿੰਦੇ ਨੇ ਜੇ ਉਹਦਾ 20-25 ਹੋ ਗਿਆ ਨਾ, ਉਹ ਲਿਮਿਟ 25 ਤੋਂ ਉੱਪਰ ਚਲਾ ਗਿਆ ਤਾਂ ਅਸੀਂ ਕੁਝ ਨਹੀਂ ਕਰ ਸਕਦੇ। 25 ਮਤਲਬ ਟ੍ਰਾਂਸਪਲਾਂਟ, ਜਾਂ 30 ਮਤਲਬ ਲਿਵਰ ਟ੍ਰਾਂਸਪਲਾਂਟ। ਅਸੀਂ 75 ਤੱਕ ਜਿਨ੍ਹਾਂ ਦਾ ਲਿਵਰ ਟ੍ਰਾਂਸਪਲਾਂਟ ਦੱਸਿਆ ਸੀਗਾ, ਉਹ ਵੀ ਆਯੁਰਵੇਦ ਨਾਲ ਬੜੀਆਂ ਸਿੰਪਲ ਜੜੀਆਂ ਬੂਟੀਆਂ ਨੇ, ਉਹ ਜੜੀਆਂ ਬੂਟੀਆਂ ਦੇ ਨਾਲ ਤੁਸੀਂ ਉਹਨਾਂ ਨੂੰ ਠੀਕ ਕਰ ਸਕਦੇ ਹੋ। ਤੇ ਲਿਵਰ ਜਾਂ ਕੋਈ ਹੋਰ ਅੰਗ ਸਰੀਰ ਦਾ ਆਯੁਰਵੇਦ ਵੀ ਕਹਿੰਦਾ ਹੈਗਾ ਕਿ ਉਹ 100% ਹਰ ਚੀਜ਼ ਕੁਆਇਰ ਹੋ ਜਾਂਦੀ ਹੈਗੀ ਜੇ ਤੁਸੀਂ ਲਾਈਫ ਸਟਾਈਲ ਠੀਕ ਕਰ ਲਓ, ਦਵਾਈਆਂ ਲੈ ਲਓ। ਮਤਲਬ ਲਿਵਰ ਪੂਰਾ ਨਵਾਂ ਹੋ ਜਾਂਦਾ, ਜਾਂ ਹੋਰ ਅੰਗ ਵੀ, ਜਾਂ ਨਹੀਂ ਹੈ ਇਸ ਤਰ੍ਹਾਂ? ਬਿਲਕੁਲ ਜੀ, ਮੈਂ ਪਹਿਲਾਂ ਇਹ ਸੋਚਦਾ ਸੀਗਾ ਕਿ ਜਦੋਂ ਮੈਂ ਮੈਡੀਕਲ ਪੜ੍ਹਦਾ ਹੁੰਦਾ ਸੀ, ਉਹ ਕਿਤਾਬਾਂ ਅਸੀਂ ਮਾਡਰਨ ਮੈਡੀਕਲ ਸਿਸਟਮ ਦੀਆਂ ਪੜ੍ਹਦੇ ਸੀ, ਉਹਦੇ 'ਚ ਤਾਂ ਲਿਖਿਆ ਸੀ ਵੀ ਇੱਕ ਵਾਰੀ ਖਰਾਬ ਹੋ ਗਿਆ ਤਾਂ ਠੀਕ ਹੋਣਾ ਬਹੁਤ ਮੁਸ਼ਕਿਲ ਹੈ, ਉਹ ਇੰਪੋਸੀਬਲ ਹੈ। ਇਹ ਤਾਂ ਸਕਾਰਿੰਗ ਹੋ ਗਈ, ਜਿੱਦਾਂ ਜ਼ਖਮ ਭਰ ਗਿਆ ਤਾਂ ਉਹਦੇ ਸਕਾਰ ਬਣ ਗਿਆ ਨਾ, ਦੁਬਾਰਾ ਨਵੀਂ ਸਕਿਨ ਆਉਣੀ ਮੁਸ਼ਕਿਲ ਹੈ। ਤੇ ਉਹ ਅਸੀਂ ਵੀ ਇਹੀ ਸੋਚਦੇ ਸੀ ਕਿ ਯਾਰ ਕਿੱਦਾਂ ਠੀਕ ਹੋਏਗਾ। ਪਰ ਜਦੋਂ ਪ੍ਰੈਕਟੀਕਲੀ ਦੇਖਿਆ ਵੀ ਲਿਵਰ ਦੇ ਵਿੱਚ, ਲਿਵਰ ਖਾਸ ਕਰਕੇ ਗੱਲ ਕਰ ਰਿਹਾ, ਬਾਕੀ ਅੰਗਾਂ ਦੀ ਨਹੀਂ ਕਰ ਰਿਹਾ, ਬਾਕੀ ਅੰਗ ਵੀ ਠੀਕ ਹੁੰਦੇ ਨੇ, ਸਭ ਤੋਂ ਮੇਨ ਤਾਂ ਲਿਵਰ ਹੀ ਹੈ, ਸਭ ਤੋਂ ਮੇਨ ਲਿਵਰ ਹੈ। ਤੇ ਲਿਵਰ ਜਿਹੜਾ ਹੈ ਉਹ 100% ਰਿਵਰਸਲ ਉਹਦੀ ਪੋਸੀਬਲ ਹੈ, ਜੋ ਮੈਂ ਆਪਣੀਆਂ ਅੱਖਾਂ ਨਾਲ ਦੇਖਿਆ। ਔਰ ਆਪਣੇ ਕਲੀਨਿਕ 'ਚ ਮੈਂ 40-50 ਪੇਸ਼ੈਂਟ ਦੇਖਦਾ ਰੋਜ਼ ਦੇ, ਔਰ ਇੰਨੇ ਪੇਸ਼ੈਂਟ 'ਚੋਂ ਕਈ ਪੇਸ਼ੈਂਟ ਲਿਵਰ ਦੇ ਹੁੰਦੇ ਨੇ, ਪੂਰੇ ਇੰਡੀਆ ਤੋਂ ਆਉਂਦੇ ਨੇ, ਪੂਰੇ ਵਰਲਡ ਤੋਂ ਆਉਂਦੇ ਨੇ। ਸਾਡੀ ਲੋਕੇਸ਼ਨਸ ਪੂਰੇ ਵਰਲਡ 'ਚ ਕਈ ਜਗ੍ਹਾ ਹੈਗੀਆਂ ਨੇ ਪਲੈਨਟ ਆਯੁਰਵੇਦਾ ਦੀਆਂ, ਤੇ ਵੈਬਸਾਈਟ ਤੋਂ ਲੋਕੀ ਅਪਾਇੰਟਮੈਂਟ ਆਨਲਾਈਨ ਵੀ ਬੁੱਕ ਕਰਾ ਲੈਂਦੇ ਨੇ ਜਾਂ ਆ ਵੀ ਜਾਂਦੇ ਨੇ। ਤੇ ਲਿਵਰ ਦੀ ਜਿਹੜੀ ਡਿਜ਼ੀਜ਼ ਹੈ ਉਹਦੀ ਰਿਵਰਸਲ ਪੋਸੀਬਲ ਹੈ, ਔਰ ਬੜੀਆਂ ਸਿੰਪਲ ਜੜੀਆਂ ਬੂਟੀਆਂ ਨੇ ਜਿਹੜੀਆਂ ਕਿ ਆਮ ਸਾਡੇ ਆਸ-ਪਾਸ ਵੀ ਲੱਗੀਆਂ ਹੋਈਆਂ ਨੇ। ਇੱਕ ਗੱਲ ਸੁਣਾਉਣਾ ਤੁਹਾਡਾ, ਸਾਡੇ ਮੁਹੱਲੇ 'ਚ ਇੱਕ ਪੇਸ਼ੈਂਟ ਸੀ, ਇੱਕ ਪੁਲਿਸ ਵਾਲਾ ਇੰਸਪੈਕਟਰ ਘੁੰਮ ਰਿਹਾ, ਜੋ ਕਹਿੰਦਾ ਜੀ ਡਾਕਟਰ ਸਾਹਿਬ ਤੁਸੀਂ ਬੜਾ ਆਯੁਰਵੇਦ ਦਾ ਇਲਾਜ ਕਰਦੇ ਹੋ, ਸਾਡਾ ਇਹ ਮੁੰਡਾ ਹੈਗਾ, ਇਹਨੂੰ ਜਰਾ ਲਿਵਰ ਦਾ ਠੀਕ ਨਹੀਂ ਹੋ ਰਿਹਾ, ਇਹਨੂੰ ਪੀਲੀਆ ਖਤਮ ਹੀ ਨਹੀਂ ਹੁੰਦਾ, ਜਦੋਂ ਜਿੰਨੀਆਂ ਮਰਜ਼ੀ ਦਵਾਈਆਂ ਲੈ ਲੈ। ਮੈਂ ਉਹਨੂੰ ਮੁੰਡੇ ਨੂੰ ਮੈਂ ਜੜੀ ਬੂਟੀ ਦੀ ਪਛਾਣ ਕਰਾਤੀ। ਮੈਂ ਕਿਹਾ ਸਾਹਮਣੇ ਜੜੀ ਬੂਟੀ ਲੱਗੀ ਹੈ, ਬਰਸਾਤਾਂ 'ਚ ਉੱਗਦੀ ਹੈ, ਇਹ ਤੂੰ ਲੈ ਜਾ, ਇਹਦਾ ਜੂਸ ਕੱਢ ਕੇ ਪੀ, ਜਾਂ ਇੱਦਾਂ ਹੀ ਚੱਬ ਲੈ। ਭੂਮੀ ਆਮਲਾ ਸੀ ਉਸ ਜੜੀ ਬੂਟੀ ਦਾ ਨਾਮ। ਭੂਮੀ ਆਮਲਾ ਤੁਸੀਂ ਇੰਟਰਨੈਟ 'ਤੇ ਪਾਓ, ਉਹਦੀਆਂ ਇਮੇਜਿਸ ਦੇਖੋ, ਤੁਹਾਨੂੰ ਲੱਭ ਜਾਏਗਾ। ਪੀਲੀਏ ਵਾਸਤੇ ਉਹ ਪੀਲੀਆ ਉਹਦਾ ਠੀਕ ਨਹੀਂ ਸੀ ਹੁੰਦਾ, ਤੇ ਉਹ ਭੂਮੀ ਆਮਲਾ ਜਿਹੜਾ ਲੈ ਕੇ ਗਿਆ, ਉਹ ਹਫ਼ਤੇ ਬਾਅਦ ਹੀ ਉਹ ਕਹਿੰਦਾ ਡਾਕਟਰ ਸਾਹਿਬ ਮੇਰਾ ਤਾਂ ਪੀਲੀਆ ਬਿਲਕੁਲ ਠੀਕ ਹੋ ਗਿਆ। ਇੰਨੀ ਪਾਵਰਫੁਲ ਜੜੀ ਬੂਟੀ। PGI ਤੋਂ ਅਗਲਾ ਇਲਾਜ ਕਰਾ ਰਿਹਾ, ਸਾਲ ਹੋ ਗਿਆ ਉਹਨੂੰ ਧੱਕੇ ਖਾਂਦੇ ਨੂੰ PGI ਦੇ, ਔਰ ਬੜੀਆਂ ਦਵਾਈਆਂ ਖਾ ਚੁੱਕਾ ਹੈ। ਉਹ ਪੇਸ਼ੈਂਟ ਕਹਿ ਰਿਹਾ ਵੀ ਮੈਂ ਠੀਕ ਹੋ ਗਿਆ। ਇੱਦਾਂ ਇੱਕ ਹੋਰ ਐਗਜ਼ਾਮਪਲ ਹੈ, ਕੋਈ ਲੇਡੀ ਸੀਗੀ, ਪਿੰਡ ਦੀ ਸੀਗੀ ਲੇਡੀ, ਬਹੁਤ ਗਰੀਬ ਸੀ, ਬੱਸ 'ਤੇ ਜਾਂਦੀ ਸੀ PGI, ਔਰ ਉਹ ਕਹਿੰਦੀ ਡਾਕਟਰ ਸਾਹਿਬ ਮੈਨੂੰ ਤੁਸੀਂ ਠੀਕ ਕਰੋ, ਮੇਰੇ ਗਲੇ ਦਾ ਕੈਂਸਰ ਨਹੀਂ ਠੀਕ ਹੋ ਰਿਹਾ, ਉਹਦੇ ਪੋਲਿਪ ਸੀਗੇ ਗਲੇ 'ਚ। ਤੇ ਮੈਂ ਉਹਨੂੰ ਕੀ ਦਿੰਦਾ, ਕਿਹੜੀ ਦਵਾਈ ਦਿੰਦਾ, ਅੱਜ ਕੱਲ੍ਹ ਮਹਿੰਗੀਆਂ ਬਹੁਤ ਨੇ। ਮੈਂ ਉਹਨੂੰ ਕਿਹਾ ਤੂੰ ਕੁਛ ਨਾ ਕਰ, ਤੂੰ ਮੁਲੱਠੀ ਚੂਸਦੀ ਜਾ ਕਰ, ਬਸ ਜਦ ਤੱਕ ਤੇਰਾ ਇਲਾਜ ਚੱਲ ਰਿਹਾ ਉਹ ਕਰਾਈ ਜਾ, ਤੂੰ ਮੁਲੱਠੀ ਚੂਸੀ ਜਾ। ਉਹਨੇ ਜੀ ਸਾਲ ਤੋਂ ਇਲਾਜ ਚੱਲ ਰਿਹਾ ਸੀ ਉਹਦਾ PGI 'ਚ। ਉਹਨੇ ਕੀ ਕੀਤਾ, ਇਹ ਮੈਂ ਪੁਰਾਣੀ ਗੱਲ ਦੱਸ ਰਿਹਾ, 20-25 ਸਾਲ ਪੁਰਾਣੀ। ਉਹਨੇ ਮੁਲੱਠੀ ਚੂਸਣੀ ਸ਼ੁਰੂ ਕਰਤੀ। ਵਿਦਿਨ ਹਫ਼ਤੇ 10 ਦਿਨ ਬਾਅਦ ਉਹ ਕਹਿੰਦੀ ਮੈਨੂੰ ਮਹਿਸੂਸ ਹੋਇਆ ਮੈਂ ਠੀਕ ਹੋ ਰਹੀ ਹਾਂ। ਉਹਨੇ PGI ਜਾਣਾ ਬੰਦ ਕਰਤਾ, ਔਰ 3 ਕੁ ਮਹੀਨੇ ਬਾਅਦ ਉਹ ਬਿਲਕੁਲ ਠੀਕ ਹੋ ਗਈ। ਉਹਨੇ ਸਾਰੇ ਟੈਸਟ ਦੁਬਾਰਾ ਕਰਾਏ PGI ਜਾ ਕੇ, ਔਰ ਫਸਟ ਕਲਾਸ ਹੋ ਗਈ, ਠੀਕ ਹੋ ਗਈ, ਇਕੱਲੀ ਮੁਲੱਠੀ ਨਾਲ।
ਅੱਛਾ, ਇੱਕ ਇਹ ਦੱਸੋ ਕਿ ਜਦੋਂ ਆਪਾਂ ਇਹ ਕਹਿੰਦੇ ਹਾਂ ਕਿ ਆਯੁਰਵੇਦਾ ਇੱਕ ਅੱਜ ਕੱਲ੍ਹ ਤਾਂ ਬਹੁਤ ਵੱਡੀ ਧਾਰਨਾ ਹੁਣ ਹੋ ਗਈ ਕਿ ਆਯੁਰਵੇਦਾ ਕਿਉਰ ਕਰਦਾ ਗਾ, ਹਨਾ, ਐਲੋਪੈਥੀ ਚ ਬਿਲਕੁਲ ਫੁੱਲੀ ਕਿਉਰ ਨਹੀਂ ਹੁੰਦਾ ਕੋਈ। ਹਾਂ, ਤਾਂ ਬੇਸਿਕਲੀ ਜਿਹੜਾ ਐਲੋਪੈਥੀ ਦੀਆਂ ਦਵਾਈਆਂ ਨੇ ਉਹਨਾਂ 'ਚ ਵੀ ਤਾਂ ਜਿਹੜਾ ਇਹਦਾ ਕਰਕਸ ਆ ਜਾਂ ਸੱਤ ਕਹਿ ਦਈਏ ਇਹੀ ਪੈਂਦਾ ਨਾ, ਇਹਨਾਂ ਚੀਜ਼ਾਂ ਦਾ ਹੀ ਪੈਂਦਾ ਜਾਂ ਨਹੀਂ? ਐਲੋਪੈਥੀ ਤੇ ਆਯੁਰਵੇਦ ਬਣਦਾ ਕਿਵੇਂ, ਜੇ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹਾਂ, ਆਯੁਰਵੇਦ ਦੀ ਦਵਾਈ ਕਿਵੇਂ ਬਣਦੀ ਹੈ, ਐਲੋਪੈਥੀ ਦੀ ਕਿਵੇਂ ਬਣਦੀ ਹੈ, ਦੱਸੋ। ਇਹ ਬੜਾ ਵਧੀਆ ਸਵਾਲ ਤੁਸੀਂ ਕੱਢਿਆ ਹੈਗਾ। ਐਲੋਪੈਥੀ ਦੀ ਦਵਾਈ ਜਿਹੜੀ ਹੈ ਐਕਚੁਅਲ ਜਿਹੜੇ ਜਦੋਂ ਐਲੋਪੈਥੀ ਡਿਸਕਵਰ ਹੋਈ ਸੀ, ਦਵਾਈਆਂ ਬਣਨੀਆਂ ਸ਼ੁਰੂ ਹੋਈ, ਉਦੋਂ ਜਿਹੜੇ ਹਿੰਟ ਲਏ ਗਏ ਸੀ ਨਾ, ਉਹ ਨੇਚਰ ਤੋਂ ਹੀ ਲਏ ਗਏ ਸੀ, ਕੁਦਰਤ ਤੋਂ ਹੀ ਲਏ ਗਏ ਸੀ। ਜਦੋਂ ਇੱਕ ਪੈਨਸਲਿਨ ਬਣੀ ਸੀ, ਉਹ ਕੋਈ ਇੱਕ ਫੰਗਸ ਸੀ, ਉੱਥੋਂ ਹੀ ਫੰਗਸ ਤੋਂ ਕਿਸੇ ਨੇ ਦੇਖਿਆ, ਅਲੈਗਜ਼ੈਂਡਰ ਫਲੈਮਿੰਗ ਸੀ ਕੋਈ ਸਾਇੰਟਿਸਟ, ਉਹਨੇ ਦੇਖਿਆ ਫੰਗਸ ਦੇ ਜਦੋਂ ਗਰੋ ਕਰਦੀ ਨਾ, ਉਹਦੇ ਆਸੇ-ਪਾਸੇ ਬੈਕਟੀਰੀਆ ਸਾਰੇ ਮਰ ਗਏ, ਤੇ ਉਹਨੇ ਦੇਖਿਆ ਕਿ ਇਹਦੇ ਚੋਂ ਕਿਹੜਾ ਕੈਮੀਕਲ ਨਿਕਲ ਰਿਹਾ, ਜਿਹਦੇ ਨਾਲ ਉਹਨੇ ਦੇਖਿਆ ਹੈ ਕਿ ਪੈਨਸਲਿਨ ਨਾਮ ਦਾ ਇਹਦੇ ਚੋਂ ਕੈਮੀਕਲ ਨਿਕਲਿਆ। ਉਹਨੇ ਪੈਨਸਲਿਨ ਨਾਮ ਦੇ ਕੈਮੀਕਲ ਦਾ ਸਟਰਕਚਰ ਸਟੱਡੀ ਕੀਤਾ, ਤੇ ਉਹਦੇ ਨਾਲ ਉਹਨੇ ਲੈਬ ਦੇ ਵਿੱਚ ਉਹ ਸਟਰਕਚਰ ਬਣਾ ਕੇ ਤੇ ਉਹਨੇ ਉਹ ਦਵਾਈ ਕੱਢ ਦਿੱਤੀ। ਉਹਦਾ ਬਹੁਤ ਫਾਇਦਾ ਹੋਇਆ ਹਿਊਮੈਨਿਟੀ ਨੂੰ, ਪਰ ਉਹਦੇ ਕਰਕੇ ਅੱਜ ਦੀ ਡੇਟ 'ਚ ਕੀ ਹੋ ਰਿਹਾ, ਉਹ ਧੜਾਧੜ ਐਂਟੀਬਾਇਓਟਿਕ 'ਤੇ ਅਸੀਂ ਨਿਰਭਰ ਹੋ ਗਏ। ਅਸੀਂ ਜਿਹੜੀ ਸਰੀਰ ਦੀ ਸ਼ਮਤਾ ਸੀ ਉਹਨੂੰ ਛੱਡਤਾ, ਤੇ ਇਸ ਲਈ ਇਕੱਲਾ ਐਂਟੀਬਾਇਓਟਿਕ 'ਤੇ ਨਿਰਭਰ ਹੋਣਾ ਜਿਹੜਾ ਉਹ ਬੜਾ ਡੇਂਜਰਸ ਹੈ। ਉਹਨੇ ਖੈਰ ਉਸ ਟਾਈਮ 'ਤੇ ਬਹੁਤ ਹੈਲਪ ਕੀਤੀ ਹਿਊਮੈਨਿਟੀ ਦੀ, ਉਹਨੇ ਐਂਟੀਬਾਇਓਟਿਕ ਜਦੋਂ ਲੱਭੀ ਸੀ, ਪਰ ਅਸੀਂ ਉੱਤੇ ਨਿਰਭਰ ਹੋ ਗਏ। ਇੱਦਾਂ ਹੀ ਐਲੋਪੈਥੀ 'ਚ ਕੀ ਹੁੰਦਾ ਹੈ, ਐਲੋਪੈਥੀ 'ਚ ਜਿਹੜੇ ਮੋਲੀਕਿਊਲਸ ਲੱਭੇ ਜਾਂਦੇ ਨੇ ਜਾਂ ਮੋਲੀਕਿਊਲ ਸਟੱਡੀ ਕੀਤੇ ਜਾਂਦੇ ਨੇ, ਉਹ ਲੈਬ 'ਚ ਬਣਾਏ ਜਾਂਦੇ, ਕੈਮੀਕਲ ਰਿਐਕਸ਼ਨ ਕਰਕੇ ਲੈਬੋਰਟਰੀ ਤੋਂ ਬਣਦੇ ਨੇ। ਉਹਦੇ ਨਾਲ ਫਿਰ ਬਾਡੀ 'ਚ ਸਾਈਡ ਇਫੈਕਟਸ ਬਹੁਤ ਜ਼ਰੂਰ ਹੁੰਦੇ ਨੇ। ਕੀ ਉਹ 'ਚ ਹਰਬਲ ਪੈਂਦੀ ਹੈ ਜਾਂ ਨਹੀਂ ਪੈਂਦੀ? ਬਿਲਕੁਲ ਨਹੀਂ ਪੈਂਦੀ ਉਹਦੇ 'ਚ ਹਰਬਲ। ਹਰ ਜੜੀ ਬੂਟੀ ਤੋਂ ਕੁਛ ਨਹੀਂ ਲਿਆ ਜਾਂਦਾ, ਉਹਦੇ 'ਚ ਸਿਰਫ ਕੈਮੀਕਲ ਐਨਾਲਿਸਿਸ ਕਰਕੇ ਨਾ, ਕੈਮੀਕਲ ਮੋਲੀਕਿਊਲਸ ਦਾ ਹੀ ਉਹ ਲੈਬ 'ਚ ਹੀ ਬਣਦੀਆਂ ਨੇ ਦਵਾਈਆਂ, ਔਰ ਉਹ ਜੜੀ ਬੂਟੀਆਂ ਨਹੀਂ ਉਹਦੇ 'ਚ ਪੈਂਦੀਆਂ ਬਿਲਕੁਲ ਵੀ। ਤੋ ਕੈਮੀਕਲ ਹੀ ਹੁੰਦਾ ਇੱਕ ਕਿਸਮ ਦਾ। ਜਿਵੇਂ ਕਈ ਵਾਰ ਕਹਿੰਦਾ ਕਿ ਉਹ ਫੁੱਲੀ ਸ਼ੁੱਧ ਕਰ ਦੋ ਕੁਝ ਇਸ ਨੂੰ, ਕਿ ਐਲੋਪੈਥੀ ਟਾਈਪ ਹੋ ਗਈ, ਇਹ ਆਯੁਰਵੇਦ 'ਚ ਹੀ ਕਿਹਾ ਜਾਂਦਾ ਹੈ। ਉਹ ਕਿਉਂ ਕਿਹਾ ਜਾਂਦਾ? ਉਹ ਕਿਹਾ ਇਸ ਲਈ ਜਾਂਦਾ ਹੈ ਕਿ ਉਹ ਸ਼ੁੱਧ ਇੰਨਾ ਕਰ। ਮੈਂ ਹੁਣ ਅੱਗੇ ਦੱਸਦਾ, ਜਿੱਦਾਂ ਹੁਣ ਆਯੁਰਵੇਦ ਤੇ ਆ ਜਾਓ, ਇਹਦਾ ਐਲੋਪੈਥੀ ਦੀ ਗੱਲ ਆ ਗਈ, ਅਸੀਂ ਉਹ ਕੈਮੀਕਲ ਬਣਾ ਦਿੱਤਾ ਲੈਬ 'ਚ, ਉਹ ਐਲੋਪੈਥੀ ਦਵਾਈ ਬਣ ਗਈ। ਜਿੱਦਾਂ ਬਰੂਫਨ ਬਣਾ ਲਈ, ਜਿੱਦਾਂ ਕਰੋਸਿਨ ਬਣਾ ਲਈ, ਜਾਂ ਹੋਰ ਕੋਈ ਅਸੀਂ ਪੈਰਾਸੀਟਾਮੋਲ ਬਣਾ ਲਈ। ਇੱਦਾਂ ਹੀ ਅਸੀਂ ਆਯੁਰਵੇਦ 'ਚ ਲੈਂਦੇ ਹਾਂ। ਆਯੁਰਵੇਦ ਦੀ ਜੜੀ ਬੂਟੀ ਹੈ, ਪਰਮਾਤਮਾ ਨੇ ਜੜੀ ਬੂਟੀ ਲਾਈ ਹੈ। ਅਸੀਂ ਉਹ ਜੜੀ ਬੂਟੀ ਕਿਸੇ ਨੂੰ ਕਾੜਾ ਬਣਾ ਕੇ ਦੇ ਦਿੱਤੀ, ਕਿਸੇ ਨੂੰ ਚੂਰਨ ਬਣਾ ਕੇ ਦੇ ਦਿੱਤੀ, ਐਜ਼ ਇਟ ਇਜ਼ ਦੇ ਦਿੱਤੀ, ਹੈ ਨਾ। ਹੁਣ ਉਹਨੇ ਕੰਮ ਕਰਤਾ, ਉਹ ਠੀਕ ਕਰਤਾ। ਅਸੀਂ ਆਯੁਰਵੇਦ ਵਾਲਿਆਂ ਨੇ ਦੇਖਿਆ ਕਿ ਕਿੱਦਾਂ ਠੀਕ ਕਰ ਰਹੀ, ਕਿੱਦਾਂ ਕੰਮ ਕਰ ਰਹੀ, ਇਹਦੇ 'ਚ ਐਸੀ ਕਿਹੜੀ ਚੀਜ਼ ਹੈ। ਜਿੱਦਾਂ ਉਹ ਪੈਨਸਲਿਨ ਵਾਲੇ ਨੇ ਦੇਖਿਆ ਸੀਗਾ, ਅਸੀਂ ਉਹਦੇ ਦੇਖਿਆ ਕਿ ਯਾਰ ਇਹਦੇ ਤਾਂ ਆਹ ਵਾਲਾ ਕੰਪਾਊਂਡ ਹੈ, ਆਹ ਕੈਮੀਕਲ ਹੈ, ਔਰ ਇਹ ਕੈਮੀਕਲ ਜਿਹੜਾ ਹੈਗਾ ਉਹਦੇ ਕਰਕੇ ਵੀ ਇਹਦਾ ਪ੍ਰਭਾਵ ਹੈ। ਪਰੰਤੂ ਉਸ ਤੋਂ ਇਲਾਵਾ ਵੀ ਜੜੀ ਬੂਟੀ ਜਿਹੜੀ ਉਹਦੀ ਕੁਝ ਆਪਣੀ ਤਸੀਰ ਹੈ। ਸਾਡੀ ਜਿਹੜੀ ਸਾਇੰਸ ਆਯੁਰਵੇਦ ਉਹ ਤਸੀਰ ਤੇ ਜ਼ਿਆਦਾ ਵਿਸ਼ਵਾਸ ਕਰਦੀ ਹੈ, ਇਕੱਲੇ ਕੈਮੀਕਲ ਤੇ ਨਹੀਂ। ਇਕੱਲਾ ਕੈਮੀਕਲ ਤਾਂ ਠੀਕ ਹੈ, ਉਹਦਾ ਪਾਰਟ ਹੈ ਇੱਕ ਜੜੀ ਬੂਟੀ ਦਾ, ਪਰ ਉਸ ਤੋਂ ਇਲਾਵਾ ਉਹਦੀ ਜਿਹੜੀ ਤਸੀਰ ਹੈ ਜੜੀ ਬੂਟੀ ਦੀ, ਸਰਦ ਹੈ ਕਿ ਗਰਮ ਹੈ, ਕਈ ਵਾਰੀ ਉਹ ਵੀ ਕੰਸੀਡਰ ਕਰਨੀ ਪੈਂਦੀ ਹੈ। ਫਿਰ ਅਸੀਂ ਉਹਨੂੰ ਕੰਪਲੀਟ ਜੜੀ ਬੂਟੀ ਨੂੰ ਕੰਪਲੀਟ ਨੂੰ ਲੈਂਦੇ ਹਾਂ, ਇਕੱਲਾ ਉਹ ਕੈਮੀਕਲ ਨਹੀਂ ਲੈਂਦੇ। ਕੈਮੀਕਲ ਪੈਂਦਾ ਉਹ 'ਚ ਆਯੁਰਵੇਦ 'ਚ? ਨੋ ਕੈਮੀਕਲ। ਜਿਹੜਾ ਕੈਮੀਕਲ ਉਹਦੇ 'ਚ ਆਲਰੇਡੀ ਪਰਮਾਤਮਾ ਨੇ ਦਿੱਤਾ ਹੋਇਆ, ਐਲਕਲੋਇਡ ਕਹਿੰਦੇ ਨੇ ਉਹਨੂੰ, ਕੈਮੀਕਲ ਕਹਿ ਲਓ ਜਾਂ ਐਲਕਲੋਇਡ, ਜਿਹੜਾ ਪਰਮਾਤਮਾ ਨੇ ਆਲਰੇਡੀ ਐਲਕਲੋਇਡ ਉਹਦੇ 'ਚ ਪਾਇਆ ਦਾ, ਜਾਂ ਐਕਟਿਵ ਕੰਪਾਊਂਡ ਪਾਇਆ ਦਾ, ਜਾਂ ਐਕਟਿਵ ਕੈਮੀਕਲ ਉਹਦੇ 'ਚ ਜਿਹੜਾ ਹੈਗਾ। ਜਿੱਦਾਂ ਹਲਦੀ ਹੈ ਲਾ ਲਓ, ਹਲਦੀ ਦੇ ਵਿੱਚ ਐਕਟਿਵ ਕਰਕਿਊਮਿਨੋਇਡਸ ਹੁੰਦੇ ਨੇ, ਉਸ ਕੈਮੀਕਲ ਦਾ ਨਾਮ ਹੈ ਕਰਕਿਊਮਿਨ। ਹੁਣ ਉਹ ਕਰਕਿਊਮਿਨ ਉਹਦੇ 'ਚ ਹਲਦੀ 'ਚ ਪਿਆ, ਅਸੀਂ ਉਸ ਹਲਦੀ ਨੂੰ ਥੋੜ੍ਹਾ ਜਿਹਾ ਸਟੈਂਡਰਡਾਈਜ਼ ਕਰ ਦਿੰਦੇ ਹਾਂ ਤਾਂ ਕਿ ਉਹ ਥੋੜ੍ਹਾ ਉਹਦੀ ਪਾਵਰ ਵੱਧ ਜਾਵੇ। ਜੇ ਮੰਨ ਲਓ ਉਹਦੇ 'ਚ ਕੁਦਰਤ ਨੇ 5% 7% ਪਾਇਆ ਸੀ, ਅਸੀਂ ਉਹਦੀ ਪਾਵਰ ਵਧਾਉਣ ਵਾਸਤੇ ਉਹਨੂੰ ਅਸੀਂ 70% 80% ਅਸੀਂ ਉਹਨੂੰ 95% ਤੱਕ ਲੈ ਜਾਂਦੇ ਹਾਂ, ਔਰ ਉਹਦਾ ਅਸਰ ਇੰਨਾ ਹੁੰਦਾ ਕਿ ਉਹ ਐਲੋਪੈਥੀ ਦਵਾਈ ਵਾਂਗਰ ਕੰਮ ਕਰਦੀ ਹੈ। ਮਤਲਬ ਪਾਵਰ ਉਹਦੀ ਇੰਨੀ ਵੱਧ ਜਾਂਦੀ ਹੈ, ਪਰ ਸਾਈਡ ਇਫੈਕਟ ਨਹੀਂ ਕਰਦੀ, ਮਤਲਬ ਨੁਕਸਾਨ ਨਹੀਂ ਕਰਦੀ, ਪਾਵਰਫੁਲ ਬਣ ਜਾਂਦੀ ਹੈ। ਆਯੁਰਵੇਦ ਸਲੋ ਕੰਮ ਕਰਦੀ ਹੈ, ਐਲੋਪੈਥੀ ਨੇ ਤਾਂ ਫਿਰ ਕੈਮੀਕਲਾਂ ਕੋਲ ਇੱਕਦਮ ਰਿਐਕਸ਼ਨ ਕਰਦੀ ਹੈ। ਹਾਂ, ਪਰੰਤੂ ਅਗਰ ਅਸੀਂ ਆਯੁਰਵੈਦਿਕ ਦੀਆਂ ਦਵਾਈਆਂ ਨੂੰ ਵੀ ਅਸੀਂ ਸਟਰੋਂਗ ਕਰ ਦਈਏ ਇੱਦਾਂ ਕਰਕੇ, ਉਹ ਵੀ ਫਿਰ ਫਾਸਟ ਕੰਮ ਕਰਦੀ ਹੈ। ਤੇ ਉਹ ਅਸੀਂ ਹਰਬਲ ਫਾਰਮਾਕੋਲੋਜੀ, ਕਿਉਂਕਿ ਮੈਂ ਐਮਡੀ ਉਸ ਸਬਜੈਕਟ ਕੀਤੀ ਹੈ, ਤਾਂ ਮੈਂ ਸਟੱਡੀ ਕੀਤਾ ਕਿ ਅਸੀਂ ਆਯੁਰਵੈਦਿਕ ਦੀਆਂ ਜੜੀ ਬੂਟੀਆਂ ਨੂੰ ਵੀ ਕਿੱਦਾਂ ਇਸ ਤਰ੍ਹਾਂ ਤਰੀਕੇ ਨਾਲ ਯੂਜ਼ ਕਰੀਏ ਕਿ ਉਹ ਫਾਸਟ ਕੰਮ ਕਰਨ। ਤੇ ਉਸ ਤਰੀਕੇ ਨਾਲ ਮੈਂ ਮੈਡੀਸਿਨ ਆਪਣੀਆਂ ਪ੍ਰਿਪੇਅਰ ਕੀਤੀਆਂ ਨੇ, ਤੇ ਉਹ ਫਾਸਟ ਕੰਮ ਕਰਦੀਆਂ ਨੇ। ਭਸਮਾਂ, ਜਿਵੇਂ ਭਸਮਾਂ ਕੀ ਹੁੰਦੀਆਂ ਨੇ ਜੀ? ਮੈਂ ਆਯੁਰਵੇਦ 'ਚ ਬੜਾ ਚੱਲਦਾ ਹੈਗਾ, ਭਸਮ ਕੀ ਹੁੰਦੀ ਹੈ? ਭਸਮ ਦਾ ਜਿੱਦਾਂ ਮੀਨਿੰਗ ਹੈਗਾ ਕਿਸੇ ਨੂੰ ਭਸਮ ਕਰ ਦੇਣਾ, ਇਹ ਤਾਂ ਤੁਸੀਂ ਸੁਣਿਆ ਹੀ ਹੋਏਗਾ। ਜਿੱਦਾਂ ਅਸੀਂ ਸੋਨਾ ਲਿਆ,
ਸੋਨੇ ਦੀ ਅਸੀਂ ਇੰਨਾ ਕੁ ਉਹਨੂੰ ਕਾੜਿਆ ਔਰ ਉਹਨੂੰ ਅਸੀਂ ਇੰਨਾ ਕੁ ਪ੍ਰੋਸੈਸ ਕੀਤਾ, ਜੜੀ ਬੂਟੀਆਂ ਦੇ ਨਾਲ ਮਰਦਨ ਕੀਤਾ, ਮਰਦਨ ਮਤਲਬ ਰਗੜਿਆ, ਫਿਰ ਜੜੀ ਬੂਟੀਆਂ ਦਾ ਜੂਸ ਪਾਇਆ, ਪਹਿਲਾਂ ਇੱਕ ਜੜੀ ਬੂਟੀ ਦਾ ਪਾਇਆ, ਫਿਰ ਦੂਜੀ ਦਾ ਪਾਇਆ। ਇੱਦਾਂ ਹੀ ਅਸੀਂ ਉਹਨੂੰ ਇੰਨਾ ਕੁ ਮਰਦਨ ਕਰਦੇ ਹਾਂ, ਰਗੜਦੇ ਹਾਂ ਕਿ ਉਹ ਬਿਲਕੁਲ ਹੀ ਭਸਮ ਹੀ ਹੋ ਜਾਂਦਾ। ਉਹਦੇ ਜਿਹੜੇ ਐਟੋਮਿਕ ਸਟਰਕਚਰ ਹੈ ਨਾ, ਉਹ ਰਹਿ ਜਾਂਦਾ, ਇੰਨਾ ਕੁ ਬਰੀਕ ਹੋ ਜਾਂਦਾ ਕਿ ਉਹ ਸਾਡੀਆਂ ਕਿਡਨੀਆਂ 'ਚੋਂ ਵੀ ਨਿਕਲ ਜਾਂਦਾ, ਪਾਸ ਹੋ ਜਾਂਦਾ। ਉਹ ਕਿਡਨੀਆਂ ਨੂੰ ਡੈਮੇਜ ਨਹੀਂ ਕਰਦਾ, ਉਹਦੇ ਨੈਨੋ ਪਾਰਟੀਕਲ ਬਣ ਜਾਂਦੇ ਨੇ, ਪਰ ਉਹਦਾ ਜਿਹੜਾ ਅਸਰ ਆਉਂਦਾ ਸਰੀਰ ਦੇ ਵਿੱਚ ਉਹ ਬਹੁਤ ਪਾਵਰਫੁਲ ਆਉਂਦਾ ਹੈ। ਤੇ ਆਯੁਰਵੇਦ ਦੀਆਂ ਬਹੁਤ ਸਾਰੀਆਂ ਪਸਮਾਂ ਅੱਗ 'ਚ ਕਰਕੇ ਭਸਮ ਕਰਦੇ ਜਾਂ ਵੈਸੇ ਮਸ਼ੀਨਾਂ 'ਚ ਹੀ ਹੁੰਦੀ ਹੋਵੇ? ਨਹੀਂ, ਅੱਗ 'ਚ ਕਰਦੇ ਹਾਂ ਅਸੀਂ ਉਹਨੂੰ। ਭਸਮ ਕਿਸੇ ਨੂੰ ਕਰਨਾ, ਅੱਗ ਤਾਂ ਦੇਣੀ ਪਏਗੀ ਨਾ। ਅਸੀਂ ਉਹਨੂੰ ਪਹਿਲਾਂ ਤਾਂ ਭਸਮ ਮੰਨ ਲਓ ਸੋਨੇ ਦੀ ਕੱਢਣੀ ਹੈ, ਪਹਿਲਾਂ ਤਾਂ ਪੱਤਰੇ ਬਣਾਉਂਦੇ ਹਾਂ, ਪੱਤਰੇ ਦੇ ਕੇ ਫਿਰ ਉਹਨੂੰ ਅੱਗ 'ਚ ਪਾਉਂਦੇ ਹਾਂ, ਫਿਰ ਉਹਨੂੰ ਸੋਲਿਡ, ਫਿਰ ਪੱਤਰੇ ਬਣਾ ਕੇ ਉਹਨੂੰ ਕੱਟ ਕੇ ਫਿਰ ਉਹਦੇ ਐਸੇ ਜੜੀ ਬੂਟੀਆਂ ਦੇ ਰਸ ਛਿੜਕਦੇ ਹਾਂ ਅਤੇ ਉਹਨੂੰ ਫਿਰ ਮਰਦਨ ਕਰਦੇ ਹਾਂ। ਮਰਦਨ ਮਤਲਬ ਉਹਨੂੰ ਰਗੜਦੇ ਹਾਂ। ਅਤੇ ਕਈ ਦਿਨ ਦਾ ਪ੍ਰੋਸੀਜਰ ਹੈ। ਜਿੱਦਾਂ ਮੋਤੀ ਪਿਸਟੀ ਬਣਾਉਣੀ ਹੈ, ਮੋਤੀ ਲੈਂਦੇ ਹਾਂ, ਉਹਦਾ ਚੂਰਾ ਲੈਂਦੇ ਹਾਂ, ਉਹਨੂੰ ਰਗੜਦੇ ਹਾਂ, ਫਿਰ ਉਸ ਚੰਦਰਮਾ ਦੀ ਰਾਤ ਦੇ ਵਿੱਚ ਗੁਲਾਬ ਜਲ ਪਾ ਕੇ ਉਹਨੂੰ ਰਗੜਦੇ ਹਾਂ ਤਾਂ ਕਿ ਹੋਰ ਠੰਡਾ ਹੋ ਜਾਏ। ਮੋਤੀ ਪਹਿਲਾਂ ਵੀ ਠੰਡਾ ਹੈ। ਅਤੇ ਕਈਆਂ ਨੂੰ ਇਹ ਵਹਿਮ ਹੈ ਕਿ ਆਯੁਰਵੇਦ ਦਵਾਈਆਂ ਬਹੁਤ ਗਰਮ ਨੇ। ਇਹ ਮੈਂ ਤਾਂ ਹੀ ਇਹਦੇ 'ਤੇ ਆ ਰਿਹਾ ਸੀ। ਬਿਲਕੁਲ ਗਰਮ ਨਹੀਂ ਹੈਗੀਆਂ, ਕਈ ਗਰਮ ਨੇ, ਕਈ ਠੰਡੀਆਂ ਨੇ। ਅਤੇ ਪੇਸ਼ੈਂਟ ਨੂੰ ਦੇਖ ਕੇ ਕਈ ਜੇ ਗਰਮ ਤਸੀਰ ਹੈ, ਉਹਦੀ ਤਸੀਰ ਉਹਨੂੰ ਅਸੀਂ ਵਾਤ ਪਿੱਤ ਕਫ ਜਿਹੜਾ ਦੇਖਦੇ ਹਾਂ। ਬਿਲਕੁਲ ਵਾਤ ਪਿੱਤ ਕਫ ਦੇਖਦੇ ਹਾਂ। ਪਿੱਤ ਮਤਲਬ ਗਰਮੀ, ਵਾਤ ਮਤਲਬ ਵਾਯੂ, ਕਫ ਮਤਲਬ ਪ੍ਰਿਥਵੀ ਔਰ ਜਲ ਤੱਤਵ। ਅਤੇ ਅਗਰ ਉਹਦੀ ਤਸੀਰ ਗਰਮ ਹੈ ਕਿਸੇ ਪੇਸ਼ੈਂਟ ਦੀ, ਅਸੀਂ ਉਹਨੂੰ ਮੋਤੀ ਪਿਸ਼ਟੀ ਦਿਆਂਗੇ, ਅਸੀਂ ਉਹਨੂੰ ਕੋਈ ਬ੍ਰਹਮੀ ਦਾ ਸ਼ਰਬਤ ਦਾਂਗੇ, ਕੋਈ ਉਹਨੂੰ ਖਸ ਦੇਵਾਂਗੇ, ਕੋਈ ਚੰਦਨ ਦੇਵਾਂਗੇ, ਉਹਦੇ ਚੰਦਨ ਦੇ ਲੇਪ ਕਰਾਂਗੇ, ਉਹਨੂੰ ਅਸੀਂ ਠੰਡੀਆਂ ਚੀਜ਼ਾਂ ਦਾਂਗੇ ਤਾਂ ਕਿ ਉਹਦਾ BP ਵੀ ਸ਼ਾਂਤ ਰਹੇ ਔਰ ਉਹਦੇ ਨਾਲ ਗਰਮੀ ਨਿਕਲੇ। ਅਸੀਂ ਉਹਨੂੰ ਨਿੰਮ ਦਾ ਕਾੜਾ ਵੀ ਦੇ ਸਕਦੇ ਹਾਂ। ਜੇ ਗਰਮੀ ਕਿਸੇ ਨੂੰ ਪਿੱਤ ਨਿਕਲੀ ਹੋਏ ਅਸੀਂ ਨਿੰਮ ਦਿੰਦੇ ਹਾਂ ਨਾ, ਅਤੇ ਉਹ ਗਰਮ ਠੰਡੇ ਦਾ ਚੱਕਰ ਨਹੀਂ ਹੈਗਾ। ਲੋਕਾਂ ਨੂੰ ਇਹ ਗਲਤ ਫਹਿਮੀ ਹੈ ਕਿ ਆਯੁਰਵੇਦ ਦੀਆਂ ਸਾਰੀਆਂ ਦਵਾਈਆਂ ਗਰਮ। ਜਿਵੇਂ ਤੁਸੀਂ ਬਣਾਉਂਦੇ ਸਰ, ਤੁਸੀਂ ਭਸਮ ਹਰ ਬੰਦਾ ਯੂਜ਼ ਕਰਦਾ ਜਾਂ ਜ਼ਰੂਰੀ ਨਹੀਂ ਹੈ? ਜ਼ਰੂਰੀ ਨਹੀਂ ਹੈ, ਹਰ ਬੰਦੇ ਦੀ ਤਸੀਰ ਅਲੱਗ ਹੈ। ਨਹੀਂ, ਜਿਵੇਂ ਮੰਨ ਲਓ ਆਯੁਰਵੇਦ ਦੇ ਮੈਂ 10 ਸਕੂਲ ਕਹਿਦਾ, ਸਕੂਲ ਹੁੰਦੇ ਨਾ, ਹਾਂਜੀ ਹਾਂਜੀ, ਤੁਹਾਡੇ 10 ਸਕੂਲ ਕੰਮ ਕਰਨ ਦੇ ਤਰੀਕੇ, ਸਟਾਈਲ ਆਪਣਾ ਹੁੰਦਾ। 10 ਫਿਲਾਸਫੀ ਕਹ ਲਓ। ਹਾਂ, ਫਿਲਾਸਫੀ ਤਾਂ ਇੱਕੋ ਹੀ ਆ, ਹਾਂ, ਸਟਾਈਲ ਲਾ ਲਓ। ਹਾਂ, ਠੀਕ ਹੈ, ਸਟਾਈਲ। ਫਿਰ ਉਹਦੇ 'ਚ ਕੋਈ ਭਸਮਾ ਨਾ ਕਰ ਰਿਹਾ, ਕੋਈ ਦੂਜੇ ਤਰੀਕੇ ਨਾਲ ਐ ਹੁੰਦਾ ਜੀ। ਬਿਲਕੁਲ ਠੀਕ ਗੱਲ ਹੈ। ਕਿਸੇ ਦੀ ਮਾਸਟਰੀ ਹੈ, ਮੰਨ ਲਓ ਆਯੁਰਵੇਦ ਤਾਂ ਕੰਪਲੀਟ ਸਾਇੰਸ ਹੈ। ਮੈਂ ਉਹੀ ਕਹਿ ਰਿਹਾ। ਹਾਂਜੀ, ਉਹਦੇ ਜਿੱਦਾਂ ਕਿਸੇ ਨੇ ਭਸਮਾਂ ਤੇ ਮਾਸਟਰੀ ਕਰ ਲਈ, ਕਿਸੇ ਨੇ ਪੰਚਕਰਮਾਂ 'ਚ ਮਾਸਟਰੀ ਕਰ ਲਈ, ਕਿਸੇ ਨੇ ਆਯੁਰਵੇਦ ਦੀ ਜੜੀ ਬੂਟੀਆਂ ਦੇ ਕਰ ਲਈ, ਤੇ ਕਿਸੇ ਨੇ ਕਿਸੇ ਚੀਜ਼ ਤੇ ਕਰ ਲਈ। ਤੇ ਉਹ ਅਲੱਗ-ਅਲੱਗ ਬ੍ਰਾਂਚਿਸ ਨੇ ਆਯੁਰਵੇਦ ਦੀਆਂ। ਕਿਸੇ ਨੇ ਯੋਗਾ 'ਚ ਕਰ ਲਈ, ਉਹ ਯੋਗਾ ਹੀ ਕਰੀ ਜਾਂਦਾ। ਤੇ ਹਰ ਜਿਹੜੀਆਂ ਇਹ ਨੈਚੁਰਲ ਸਾਇੰਸਿਸ ਨੇ ਨਾ, ਬਹੁਤ ਅੱਛੀਆਂ ਸਾਇੰਸਿਸ ਨੇ। ਇਹ ਨੇਚਰ ਦੇ ਤਰੀਕੇ ਨਾਲ ਇਹਨੂੰ ਇਹ ਰਿਵਰਸ ਕਰ ਦਿੰਦੀਆਂ ਬਿਮਾਰੀਆਂ ਨੂੰ। ਤੁਸੀਂ ਸਰ ਬਹੁਤ ਸੋਹਣੀ ਗੱਲ ਜੋ ਆਪਾਂ ਆਫ ਦੀ ਰਿਕਾਰਡ ਬੈਠੇ ਕਰ ਰਹੇ ਸੀ ਕਿ ਮੈਂ ਜ਼ਿੰਦਗੀ 'ਚ ਬਹੁਤ ਕੰਮ ਕਰ ਲਿਆ, ਪਰਮਾਤਮਾ ਦੀ ਬੜੀ ਕਿਰਪਾ, ਕਿ ਹੁਣ ਮੈਨੂੰ ਉਹ ਲਸਟ ਨਹੀਂ ਹੈਗੀ ਜਾਂ ਗਰੀਡ ਨਹੀਂ ਹੈਗੀ ਕਿ ਮੈਂ ਹੋਰ ਅੰਪਾਇਰ ਵੱਡਾ ਕਰਨਾ। ਜੋ ਵਧਾਉਣਾ ਉਹ ਹਿਊਮੈਨਿਟੀ ਨਾਲ ਕਿਵੇਂ ਜੁੜਿਆ ਹੋਵੇ, ਉਹ ਇੰਪੋਰਟੈਂਟ ਆ ਮੇਰੇ ਲਈ, ਹਨਾ? ਠੀਕ ਗੱਲ ਹੈ। ਇਹ ਗੱਲ ਤੁਸੀਂ ਕਿਉਂ ਕਹੀ ਅੱਜ? ਤੁਸੀਂ ਮੈਨੂੰ ਪੁੱਛ ਰਹੇ ਸੀਗੇ ਆਫ ਦਾ, ਮੈਂ ਬਾਕੀ ਗੱਲਾਂ ਕਰ ਰਹੇ ਸੀ ਆਪਾਂ ਬਿਜ਼ਨਸ ਦੀਆਂ, ਕਿ ਕੀ ਚੱਲਦਾ ਕਿ ਤੁਸੀਂ ਕਿਹਾ ਵੀ ਤੁਸੀਂ ਬਿਜ਼ਨਸ ਨੂੰ ਵਧਾਓ ਜਾਂ ਬਿਜ਼ਨਸ ਨੂੰ ਫੈਲਾਓ ਹੋਰ। ਤੇ ਬਿਜ਼ਨਸ ਇੱਕ ਪਾਰਟ ਹੈ। ਇੱਕ ਨਾ ਜਦੋਂ ਨਵੇਂ ਗ੍ਰੈਜੂਏਸ਼ਨ ਕਰਦੇ ਆ, ਉਦੋਂ ਸਾਨੂੰ ਚਾਹ ਹੁੰਦਾ ਕਿ ਅਸੀਂ ਪੈਸੇ ਕਮਾਈਏ ਜਾਂ ਨਾਮ ਕਮਾਈਏ। ਉਹ ਜਦੋਂ ਮੈਂ ਕਰ ਰਿਹਾ ਸੀ ਤੇ ਉਸ ਦੇ ਵਿੱਚ ਦੇਖੋ ਮੈਂ ਟੱਚ ਕੀਤਾ, ਇੱਕ ਹਿਊਮੈਨਿਟੀ ਦਾ ਟੱਚ ਫੀਲ ਕੀਤਾ ਜਦੋਂ ਮੈਂ ਪੇਸ਼ੈਂਟ ਦਾ ਦਰਦ ਦੇਖਿਆ। ਔਰ ਮੈਂ ਦੇਖਿਆ ਯਾਰ ਇਹ ਪੇਸ਼ੈਂਟ ਠੀਕ ਨਹੀਂ ਸੀ ਹੁੰਦਾ, ਔਰ ਮੈਂ ਇਹ ਪੇਸ਼ੈਂਟ ਮੇਰੇ ਕਰਕੇ ਠੀਕ ਹੋ ਗਿਆ। ਔਰ ਉਹ ਕਿੰਨੇ ਉਹਦੇ ਅੰਦਰ ਫੀਲਿੰਗਸ ਨੂੰ ਮੈਂ ਮਹਿਸੂਸ ਕੀਤਾ। ਅਤੇ ਮੇਰੇ ਮਨ 'ਚ ਇਹ ਆਇਆ ਕਿ ਮੈਂ ਇਸ ਤਰ੍ਹਾਂ ਦੀਆਂ ਚੀਜ਼ਾਂ ਡਿਵੈਲਪ ਕਰਾਂ ਜਿਹੜੀਆਂ ਕਿ ਰੀਅਲ ਦੇ ਵਿੱਚ ਪੇਸ਼ੈਂਟ ਨੂੰ ਉਸ ਬਿਮਾਰੀ ਤੋਂ ਪਰਮਾਨੈਂਟ ਛੁਟਕਾਰਾ ਦੇ ਦੇਣ। ਪਲੱਸ ਮੈਂ ਉਹਨਾਂ ਚੀਜ਼ਾਂ ਨੂੰ ਜੱਗ ਜ਼ਾਹਰ ਵੀ ਕਰਾਂ, ਛੁਪਾਵਾਂ ਨਾ ਆਪਣੇ ਫਾਰਮੂਲੇ। ਮੈਂ ਚਾਹੁੰਦਾ ਸੀ ਕਿ ਇਹ ਫਾਰਮੂਲੇ ਸਾਰੇ ਮੈਂ ਸਮਾਜ ਨੂੰ ਦੱਸਾਂ, ਹੋਰ ਆਯੁਰਵੇਦ ਦੇ ਡਾਕਟਰਾਂ ਨੂੰ ਦੱਸਾਂ। ਮੈਂ ਉਹ ਵੈਬਸਾਈਟ 'ਤੇ ਸਾਰੇ ਨੁਸਖੇ ਲਿਖਣੇ ਸ਼ੁਰੂ ਕਰਤੇ। ਇੱਕ ਬਲੌਗ ਬਣਾਇਆ ਮੈਂ 1999 2000 ਦੇ ਆਸ-ਪਾਸ। ਬਲੌਗ ਦਾ ਦੌਰ ਸੀ ਉਦੋਂ। ਉਹ ਬਲੌਗ 'ਚ ਮੈਂ ਇੰਨਾ ਕੁਝ ਲਿਖਿਆ ਜਿਹੜੇ ਮੇਰੇ ਪੇਸ਼ੈਂਟ ਠੀਕ ਹੋ ਰਹੇ ਸੀ। ਕੀ ਨਾਂ ਸਰ ਜੇ ਹੈਗਾ ਉਹ ਲੋਕ ਤੇ? ਉਹ alwaysayurveda.net ਕਰਕੇ ਬਲੌਗ ਸੀਗਾ, ਉਹ ਅਜੇ ਵੀ ਹੈਗਾ। ਉਹ 'ਚ ਇੰਨੇ ਨੁਸਖੇ ਮੈਂ ਲਿਖੇ ਨੇ ਜਿਹੜੇ ਕਿ ਆਯੁਰਵੇਦ ਦੇ ਸਟੂਡੈਂਟ। ਔਰ ਫਿਰ ਮੈਂ ਉਹ planetayurveda.com 'ਤੇ ਕਨਵਰਟ ਕਰਤਾ। ਅਤੇ planetayurveda.com ਜਿਹੜਾ ਹੈਗਾ ਉੱਥੇ ਤੁਸੀਂ ਦੇਖ ਸਕਦੇ ਹੋ। ਫਿਰ ਮੇਰੀ ਜਿਹੜੀ ਵੈਬਸਾਈਟ ਸੀ ਮੈਂ ਉੱਥੇ ਸਾਰਾ ਕੁਝ ਲਿਖਦਾ ਸੀਗਾ। ਔਰ ਉਹ ਵੈਬਸਾਈਟ ਜਿਹੜੀ ਹੈ ਉਹ ਮੈਂ ਖੁਦ ਬਣਾਈ ਸੀ, ਸਿਰਫ ਇਸ ਪਰਪਸ ਵਾਸਤੇ ਕਿ ਸਾਰਿਆਂ ਨੂੰ ਪਤਾ ਲੱਗੇ ਕਿ ਕੀ ਆਯੁਰਵੇਦ ਕਰ ਸਕਦਾ। ਅਤੇ ਸਾਰੇ ਸਟੂਡੈਂਟਸ ਜਿਹੜੇ ਉਸ ਟਾਈਮ ਆਯੁਰਵੇਦ ਪੜ੍ਹ ਰਹੇ ਸੀ, ਪੂਰੇ ਇੰਡੀਆ ਦੇ ਕਿ ਪੂਰੇ ਵਰਲਡ ਦੇ, ਉਹ ਹਮੇਸ਼ਾ ਅਜੇ ਵੀ ਮੈਨੂੰ ਕੰਪਲੀਮੈਂਟ ਦਿੰਦੇ ਨੇ। ਜਦੋਂ ਮੈਂ ਕਿਸੇ ਕਾਲਜ 'ਚ ਜਾਂਦਾ
सब मैनू कहते हैं कि डॉक्टर साहब सर आपकी वैबसाइट हम पढ़ते हैं और आप और जिन्हें हुण वो प्रोफैसर बन गए ने, कोई प्रिंसीपल बन गए ने, तो मैनू बड़ी खुशी हुंदी है कि मैं एक ऐसा ऑथेंटिक काम किया वैबसाइट बना के जिहदे नाल जिहड़े स्टूडेंट्स ने वो लर्न कर सकते हैं और नुस्खे जिहड़े साडे जमाने च की सी, जिहड़े वैद सी पुराने, वो नुस्खे दसदे नहीं सी, वो नुस्खे लुका के रखते सी, जबकि साइंस की फिर प्रोग्रैस नहीं हुंदी। इसलिए मेरे मन च यही है कि नुस्खे वंडो ज़्यादा तो ज़्यादा, तो सानू कोई फाइनैंसिस की कमी नहीं आई ਉਹਦੇ ਨਾਲ। किसी भी आयुर्वेदिक डॉक्टर नूं ਜਾਂ किसी भी डॉक्टर नूं कभी फाइनैंसिस की कमी नहीं आती जे वो अपना दिल ला के एक इंसानियत की सेवा वास्ते अपना काम करे, तो उन्होंने पैसे की कोई, पैसे तो सारी दुनिया कमा रही है, तो पैसे की कमी किसी नहीं आती जिहड़ा बंदा दिल ना काम करता। तो इसलिए मैं सोचा कि असी इनू पब्लिश करिए, असी रिसर्च जर्नल च पब्लिश करिए जिहड़ी असी रिसर्च कर रहे हैं, ताकि कोई डॉक्टर भी सीखे, कोई स्टूडेंट भी सीखे और वो किसी ना किसी तरीके नाल किसी पेशेंट की हैल्प हो सके। ਤਾਂ ਹੁਣ ਜਿਹੜਾ ਤੁਸੀਂ ਕਹਿੰਦੇ ਹੋ ਕਿ ਹੁਣ ਤੁਸੀਂ ਹੋਰ ਇਹੋ ਜਿਹਾ ਸੋਚ ਰਹੇ ਹੋ, हाँ जी, ਕੁਝ ਇਹੋ ਜਿਹਾ ਬਣਾਈਏ ਆਉਣ ਵਾਲੇ ਸਮੇਂ 'ਚ। हाँ जी, तो हुण तो क्योंकि असी रिसर्च जर्नल च असी पब्लिश कर रहे हैं, जिन्ने भी असी पेशेंट ठीक करते हैं असी उन्हों का डेटा रखते हैं, उन्होंने केस स्टडीज़ पब्लिश करते हैं। ਇਹ ਜਿਹੜਾ ਤੁਸੀਂ ਕਿਹਾ ਚੈਰਿਟੀ ਨਾਲੋਂ, ਚੈਰਿਟੀ ਤਾਂ ਹੋ ਹੀ ਰਹੀ ਹੈ, ਚੈਰਿਟੀ ਨਾਲੋਂ ਇੰਪੋਰਟੈਂਟ ਗੱਲ ਹੋਵੇ ਕੋਈ ਜਿਹੜੀ ਮੈਂ ਅੱਗੇ ਕਰਨੀ ਚਾਹੁੰਦਾ ਹੈਗਾ। चैरिटी नालों इंपॉर्टेंट ਅਗਲਾ गल, ਪਲਾਨ ਕੀ ਹੈ ਤੁਹਾਡਾ, ਮੈਂ ਪੁੱਛਦਾ। अगला प्लान यह है कि एक तो लोग चैरिटी कर देते हैं, वो भी फाइनैंस, चलो वो बहुत चंगा काम है। एक बिजनेस ही, कई तो बिजनेस ही करी जा रहे हैं ज़्यादातर लोग कि चल पैसे इकट्ठे करी जाओ, बिल्डिंग बनाई जाओ, है ना, तो वो एक अलग सोच है। एक चैरिटी की सोच होगी, एक सोच ये है साड़ी, जो मेरी सोच है वो ये है कि मैं कुछ ऐसी डिस्कवरी करा पेशेंट्स वास्ते जिन्हों मैं पेटेंट भी ना करा, जिहड़ी कि मैं चाहना कि मैं पेटेंट करके मैं अपने कोल ना रखा। मैं चाहना कि जिहड़ा कि ਦੁਨੀਆ ਕੋਲੇ ਜਾਓ, ਜਿਹੜੇ ਸਾਰੀ ਪਬਲਿਕ, ਸਾਰੇ ਡਾਕਟਰ, ਸਾਰੇ ਹਿਊਮੈਨਿਟੀ ਉਸ ਚੀਜ਼ ਦਾ ਕੋਈ ਬੈਨੀਫਿਟ ਚੱਕ ਸਕਣ। ਜਿੱਦਾਂ ਕਿ ਮੈਂ ਕਈ ਐਸੇ ਪੇਸ਼ੈਂਟਸ ਠੀਕ ਕੀਤੇ ਨੇ, ਜਿੱਦਾਂ ਕਿ ਇੱਕ ਥ੍ਰੰਬੋਸਾਈਟੋਪੀਨੀਆ ਨਾਮ ਦੀ ਬਿਮਾਰੀ ਹੁੰਦੀ ਹੈ, ਜਿਹਦਾ ਪੇਸ਼ੈਂਟ, ਬੱਚੇ ਬਹੁਤ ਦੁੱਖ ਨਹੀਂ, ਬੱਚਿਆਂ ਨੂੰ ਬਿਮਾਰੀ ਹੋ ਜਾਂਦੀ ਹੈ, ਵੱਡਿਆਂ ਨੂੰ ਹੋ ਜਾਂਦੀ ਹੈ, ਪੂਰੇ ਵਰਲਡ 'ਚ ਉਹਦਾ ਕੋਈ ਇਲਾਜ ਨਹੀਂ ਹੈਗਾ। ਅਲਸਰੇਟਿਵ ਕੋਲਾਈਟਸ ਹੈ, ਉਹਦਾ ਪੂਰੇ ਵਰਲਡ 'ਚ ਕੋਈ ਇਲਾਜ ਨਹੀਂ ਹੈਗਾ। ਇਹ 2-3 ਬਿਮਾਰੀਆਂ ਨੇ ਜਿਨ੍ਹਾਂ ਦਾ ਅਸੀਂ परमानेंट इलाज कर चुके हैं और रिसर्च पेपर पब्लिश कर रहे हैं, स्टडीज़ पब्लिश कर रहे हैं, और मैं कई जर्नल च और कई कॉन्फ्रेंसिस उन्होंने ऊपर बोल भी चुका, और हुण भी अगले महीने में जा रहे हैं यूरोप, और मैं इसे टॉपिक पर बोल रहा भी इस बीमारी को असीं किद्दां ठीक कर सकते हैं। और मैं डिस्कलोज़ करदा सारे डॉक्टर्स को कि आह नुस्खा है, आह प्रॉब्लम सी जिहड़ी कि ठीक नहीं हो रही, और असीं एट प्रेजेंट साइंस के हिसाब नाल आह दवाइयां, आह इंजैक्शन दे रहे हैं, पर वो फिर भी ठीक नहीं हो रहे। पर साडे आयुर्वेद नाल आ प्रिंसीपल्स है, आ फिलोसफी है, इस एंगल नाल तुसीं बीमारी नूं देखो तो इहदे नाल ठीक हो रही है। तो कितनी वड्डी चीज़ हैगी है जिहड़ी पहलां हैगी नहीं इस दुनिया 'च। इन्ने साइंस की तरक्की के बावजूद भी असीं किसी मुकाम ते पहुंचे हैं, तो साडा एज ए ह्यूमैनिटी ये फर्ज बनता है कि असीं उस तो अगे लैके जाइए। सो यही मेरी इच्छा हैगी, नैक्सट यही मेरा प्लान है। ਥੈਂਕ ਯੂ ਸਰ, ਬਹੁਤ ਧੰਨਵਾਦ। Thank you. ਇੰਸਪੀਰੇਸ਼ਨ ਵੀ ਮਿਲੀ ਤੁਹਾਡੇ ਤੋਂ, ਔਰ ਇਹ ਜਾਣਕਾਰੀ ਵੀ ਬਹੁਤ Thank ਹੀ ਲੋਕਾਂ ਦੀ ਜਾਣਕਾਰੀ 'ਚ ਵਾਧਾ ਕਰੇਗੀ ਔਰ ਲੋਕਾਂ ਨੂੰ ਸਹੀ ਚੀਜ਼ ਨਾਲ ਜੁੜੇਗੀ। शुक्रिया जी, बहुत बहुत शुक्रिया। और मैं उम्मीद करदा कि ਜਿਹੜੇ पेशेंट्स ਜਾਂ ਜਿਹੜੇ ਲੋਕ ਮੈਨੂੰ ਸੁਣ ਰਹੇ ਨੇ ਉਹ ਆਯੁਰਵੇਦ ਬਾਰੇ ਪੜ੍ਹਨਗੇ ਔਰ ਆਯੁਰਵੇਦ ਬਾਰੇ ਗਿਆਨ ਇਕੱਠਾ ਕਰਕੇ ਆਯੁਰਵੇਦ ਨੂੰ ਆਪਣੀ ਲਾਈਫ 'ਚ ਅਪਣਾਉਣਗੇ ਔਰ ਕੋਸ਼ਿਸ਼ ਕਰਨਗੇ ਨੈਚੁਰਲ ਤਰੀਕੇ ਨਾਲ ਅਸੀਂ ਕਿੱਦਾਂ ਸਵਸਥ ਰਹਿ ਸਕਦੇ ਹਾਂ ਔਰ ਬਿਮਾਰੀਆਂ ਤੋਂ ਕਿੱਦਾਂ ਬਚ ਸਕਦੇ ਹਾਂ। ਥੈਂਕ ਯੂ ਸਰ, ਥੈਂਕ ਯੂ। ਤੇ ਸਨ ਡਾਕਟਰ ਵਿਕਰਮ, ਜਿਨ੍ਹਾਂ ਨੇ ਬਹੁਤ ਸਾਰੀਆਂ ਜਾਣਕਾਰੀਆਂ ਦਿੱਤੀਆਂ। ਜਿਹੜੀ ਮੇਨ ਗੱਲ ਆ ਕਿ ਲਿਵਰ ਦੇ ਆਲੇ ਦੁਆਲੇ, ਜਿਵੇਂ ਕਹਿੰਦੇ ਆ ਨਾ ਕਿ ਦੁਨੀਆ ਸੂਰਜ ਕੇਂਦਰ ਹੈਗਾ, ਬਾਕੀ ਸਭ ਗ੍ਰਹਿ ਹੈ, ਬਾਕੀ ਸਾਰਾ ਕੁਝ ਉਹਦੇ ਆਲੇ ਦੁਆਲੇ ਚੀਜ਼ਾਂ ਚੱਲਦੀਆਂ ਨੇਗੀਆਂ, ਧਰਤੀ ਵੀ ਉਹਦੇ 'ਚ ਇੱਕ ਗ੍ਰਹਿ ਹੈਗੀ। ਇਸੇ ਤਰੀਕੇ ਨਾਲ ਲਿਵਰ ਆ ਜਿਹੜਾ ਉਹ ਸਭ ਤੋਂ ਕੇਂਦਰ ਹੈਗਾ ਸਰੀਰ ਦਾ, ਉਹਦੇ ਆਲੇ ਦੁਆਲੇ ਸਾਰਾ ਸਿਸਟਮ ਹੈਗਾ। ਲਿਵਰ ਤੁਹਾਡਾ ਠੀਕ ਰਹੇਗਾ, ਉਹਦੇ ਨਾਲ ਹੀ ਸਾਰੀਆਂ ਬਾਕੀ ਬਿਮਾਰੀਆਂ ਹੁੰਦੀਆਂ ਨੇ। ਤਾਂ ਲਿਵਰ ਨੂੰ ਠੀਕ ਰੱਖਣ ਦੇ ਤਰੀਕੇ ਇਹਨਾਂ ਨੇ ਤੁਹਾਨੂੰ ਵੈਸੇ ਵੀ ਦੱਸਦੇ, ਕਿਉਂਕਿ ਆਯੁਰਵੇਦ ਕਹਿੰਦਾ ਜੀਵਨ ਪੱਧਤੀ ਹੈ ਕਿ ਜੀਵਨ ਕਿਵੇਂ ਜਿਉਣਾ, ਔਰ ਬਾਕੀ ਵੀ ਦੱਸਦਾ। ਦਵਾਈਆਂ ਅਗਰ ਤੁਹਾਨੂੰ ਉਸ ਲੈਵਲ 'ਤੇ ਹੋ ਤਾਂ ਤੁਸੀਂ ਡਾਕਟਰ ਸਾਹਿਬ ਨੂੰ ਸੰਪਰਕ ਕਰ ਸਕਦੇ ਹੋ, ਇਹਨਾਂ ਦੀ ਵੈਬਸਾਈਟ 'ਤੇ ਜਾ ਸਕਦੇ ਹੋ ਪਲੈਨਟ ਆਯੁਰਵੇਦਾ 'ਤੇ, ਇਹਨਾਂ ਨੂੰ ਫੋਨ ਕਰ ਸਕਦੇ ਹੋ ਔਰ ਇਹਨਾਂ ਨਾਲ ਜੁੜ ਸਕਦੇ ਹੋਗੇ। ਔਰ ਉਹ ਫਾਰਮੂਲੇ ਵੀ, ਉਹ ਸਾਰੀ ਗੱਲ ਜਿਹੜੀ ਓਥੈਂਟਿਕ ਗੱਲ ਆ, ਉਹ ਇਹਨਾਂ ਦੀ ਵੈਬਸਾਈਟ ਦੇ ਉੱਤੇ ਵੀ ਪਈ ਹੈਗੀ। लिवर, किडनी, लंग्स, स्किन, दिल, पेट, घुटने, सिर, पैर या बॉडी के किसी भी पार्ट से जुड़ी हो कोई भी समस्या, अभी कॉल या व्हाट्सएप करें और घर बैठे समाधान पाएं 6209123456 पर। हाँ जी, अब सब बीमारियों का इलाज है बहुत आसान। आपकी सेहत से जुड़ी हर समस्या का समाधान मिल रहा है घर बैठे। अब आप दुनिया के किसी भी कोने से टॉप प्लैनेट आयुर्वेदा एक्सपर्ट से ऑनलाइन बात करें, परामर्श लें और दवा की भी करवाएं होम डिलीवरी।
हेल्थ प्रॉब्लम्स कोई भी हो, सोल्यूशन सिर्फ एक, www.planetayurveda.com। पूरे प्लेनेट की सेहत का नंबर 1 साथी।